छिटी विदे सहित प्रेमियों आप सब ने प्याला बंगल बलों प्यार परी जय गुरुदेव नमस्कार सत श्री अकाल ते सलाम अलैकुम। उम्मीद है कि जिथे कि भी आज तुसी साडा प्रोग्राम मेरे दिल दियां गल्लां और थोड़े विचार कवि दरबार होएगा। अज बहुत ही खुशी का दिहाड़ा है, दिवाली ते बंदी छोड़ दिवस। सारे संसार नूं कोटन कोट दिवाली ते बंदी छोड़ दिवस दीआं बधाईआं होण, क्योंकि यह त्यौहार जो है रोशनियां त्यौहार है। और तुसी भी जे हो सके तो दिवाली ते जां जो भी थोड़ियां वधिया तो वधिया कवितावां लिआउणियां, खुशी दा दिन है, सब नूं बधाई देनी है। पर दास दी कलम दिवाली ते की संदेश देना चाहुंदी आ? ये रोशनियां त्यौहार आपां कहिंदे आ, रोशनियां किस तरह दी आपां बणनियां दुनिया नूं? दोस्तों तुसी हुणे अपने नंबर ला लो, मेरी कविता बोलण तो बाद तुसी आउणा है, अपना हिस्सा पाउणा है, कवि दरबार सजाउणा है। 0300-770-2246। अगर बाहरों वो इंग्लैंड तो बाहर है तो 0044 लाउणा नहीं भुलना, फिर 300-770-2246 लाउणा है। सो दिवाली ते दास ने लिखा है कि जिथे किते अनेरा प्यारे रोशनी करो, अंदर रहे ना नेरा प्यारे रोशनी करो। अंदर दा नेरा आपां दूर करना है, क्योंकि रोशनियां दे दुश्मन अनेरा चाहुंदे ने। करके तकड़ा जेरा प्यारे रोशनी करो। आदमी आदमी दा दुश्मन क्यों बने? ओ छड्डो झगड़ा चेड़ा, ए तेरा मेरा प्यारे रोशनी करो। क्योंकि जिंदगी तो बुलबुला है चलदे पानी दा, जीवन बनाओ चेरा प्यारे रोशनी करो। गल ना करो बंबरू ते लोग तबाही दी, अग तो बचिया केड़ा प्यारे रोशनी करो, रोशनी करो। प्यार हमदर्दी ते सेवा भावना दा लड़ फड़ के त्यागो तकरार दा बलगन केरा प्यारे रोशनी करो। कूड़ दा चतरफे फैलिया जो तंदुकार अशगा, सच दा करो प्रकाश चफेरा प्यारे रोशनी करो। माया दे चक्कर ने जो गुंबद गेड़ है बनाया, लालच दा मोह विसारो प्यारे रोशनी करो। उस काजन ने सृष्टि साजी नूर दा एक पसारा, ना कोई नीमा ना कोई उच्चा, इको जहे ने सारे प्यारे रोशनी करो। ये संदेश देना आपां संसार नूं कि सारी दुनिया समान्या है, आपां प्यार करना है। मानवता नूं धर्म बना ते मनुखता होए तेरा आशियाना, वो दीन दुखियां दे दर्द बंडा, इको ही मकसद तेरा प्यारे रोशनी करो। जिथे किते हनेरा प्यारे रोशनी करो, अंदर रहे ना नेरा प्यारे रोशनी करो, रोशनी करो। आदमी आदमी दा दुश्मन क्यों बने? करो प्यार छड्डो तकरार, छड्डो तेरा ते मेरा प्यारे रोशनी करो, रोशनी करो। ये है साडा संदेश दिवाली दे इस त्यौहार ते। अगर आपां अपने आप नूं अंदरों ईरखा छड़ के एक दूजे नाल प्यार बधावांगे तो फिर आप सही दिवाली बना सकेंगे, रोशनी होगी। सो थैंक यू। लाइव कॉल आ रही है, जय गुरुदेव जी। हाँ जी, सत्कार योग वीर जी, जय गुरुदेव। सिमरजीत चाल बोलती है। हाँ जी सिमरजीत चाल भैन जी, जी आयां नूं। हाँ जी वीर जी, जो स्रोते इस वेले प्रोग्राम दे नाल जुड़े सारयां नूं सत श्री अकाल ते दवाई दीआं वी मैं लख लख वधाईआं दिंदी आ। बिलकुल जी बिलकुल, थैंक यू। हाँ जी ते वीर जी, मैं कविता बा लावां। हाँ जी, ए दवाई, ए कविता दा सरलेख हैगा दवाई ते कुर्सी। हाँ हाँ जी, दवाई ते कुर्सी सरलेख है। बिलकुल। जद मैं कुर्सी ते सां, जद मैं कुर्सी ते सां, हर साल दवाई आउंदी। हर साल दवाई आउंदी, लोक तोहफे लै के बधाई देण आउंदे। लोक तोहफे लै के बधाई देण आउंदे, आ के मेरे सच्चे झूठे सोहले गाउंदे। बिलकुल।
ਕੇ ਮੇਰੇ ਸੱਚੇ ਝੂਠੇ ਸੋਹਣੇ ਗਾਉਂਦੇ ਕੋਈ ਅਫਸਰ ਤੁਹਾਡੇ ਜੈਸਾ ਨਹੀਂ ਕੋਈ ਅਫਸਰ ਤੁਹਾਡੇ ਜੈਸਾ ਨਹੀਂ ਮੈਂ ਸੋਚਣ ਨੂੰ ਮਜਬੂਰ ਹੁੰਦਾ ਮੇਰੇ ਵਿੱਚ ਐਸੀ ਕੀ ਗੱਲ ਹੈ ਜੋ ਮੈਂ ਸਭ ਨੂੰ ਪਾਉਂਦਾ ਹਾਂ ਫਿਰ ਇੱਕ ਦਿਨ ਮੈਂ ਰਿਟਾਇਰ ਹੋ ਗਿਆ ਦਿਵਾਲੀ ਫੇਰ ਆਈ ਬਿਲਕੁਲ ਪਰ ਲੋਕ ਨਹੀਂ ਆਏ ਨੋ ਕੋਈ ਤੋਹਫਾ ਵੀ ਨਹੀਂ ਵਧਾਈ ਵੀ ਨਹੀਂ ਫਿਰ ਕੀ ਹੋਣਾ ਸੀ ਕੋਈ ਤੋਹਫਾ ਵੀ ਨਹੀਂ ਵਧਾਈ ਵੀ ਨਹੀਂ ਮੈਂ ਸੋਚਣ ਲੱਗਾ ਮੇਰੇ ਵਿੱਚ ਕਮੀ ਕੀ ਆ ਗਈ ਹਾਂ ਸਭ ਕੁਝ ਉਸ ਤਰ੍ਹਾਂ ਹੀ ਹੈ ਹਾਂ ਮੈਂ ਕੁਝ ਵੀ ਨਹੀਂ ਬਦਲਿਆ ਬਿਲਕੁਲ ਹਾਂ ਕੁਰਸੀ ਨਹੀਂ ਰਹੀ ਉਹ ਬੇਵਫਾ ਕਿਸੇ ਹੋਰ ਦੀ ਹੋ ਗਈ ਉਹ ਬੇਵਫਾ ਕਿਸੇ ਹੋਰ ਦੀ ਹੋ ਗਈ ਕੀ ਬਾਤ ਹੈ ਹਾਂ ਕੁਰਸੀ ਨਹੀਂ ਰਹੀ ਹਾਂ ਉਹ ਬੇਵਫਾ ਕਿਸੇ ਹੋਰ ਦੀ ਹੋ ਗਈ ਹਾਂ ਹੁਣ ਉਹ ਅਫਸਰ ਮੇਰੇ ਤੋਂ ਵੀ ਵਧੀਆ ਹੈ ਹੁਣ ਉਹ ਅਫਸਰ ਮੇਰੇ ਤੋਂ ਵੀ ਵਧੀਆ ਹੈ ਸਭ ਉਸ ਨੂੰ ਸਲਾਉਂਦੇ ਤੇ ਗੁਣ ਗਾਉਂਦੇ ਨੇ ਬਿਲਕੁਲ ਪਰ ਦਿਵਾਲੀ ਤੇ ਖੁਸ਼ੀ ਦਾ ਤਿਉਹਾਰ ਹੈ ਪਰ ਦਿਵਾਲੀ ਤਾਂ ਖੁਸ਼ੀ ਦਾ ਤਿਉਹਾਰ ਹੈ ਇਸ ਦਾ ਸੰਬੰਧ ਮਨ ਦੀ ਅਵਸਥਾ ਦੇ ਨਾਲ ਹੈ ਇਸ ਦਾ ਸੰਬੰਧ ਮਨ ਦੀ ਅਵਸਥਾ ਦੇ ਨਾਲ ਹੈ ਵਾਕਿਆ ਹੀ ਇਸ ਦਾ ਸੰਬੰਧ ਮਨ ਦੀ ਅਵਸਥਾ ਦੇ ਨਾਲ ਹੈ ਲੋਕ ਇਸ ਨੂੰ ਕੁਰਸੀ ਨਾਲ ਕਿਉਂ ਜੋੜਦੇ ਹਨ ਲੋਕ ਇਸ ਨੂੰ ਕੁਰਸੀ ਨਾਲ ਕਿਉਂ ਜੋੜਦੇ ਹਨ ਸਮਝ ਨਹੀਂ ਆਉਂਦਾ ਮੈਂ ਗਲਤ ਸੋਚਦਾ ਹਾਂ ਜਾਂ ਲੋਕ ਸੱਚਾਈ ਤੋਂ ਮੂੰਹ ਮੋੜਦੇ ਹਨ ਲੋਕ ਸੱਚਾਈ ਤੋਂ ਮੂੰਹ ਮੋੜਦੇ ਹਨ ਕੀ ਬਾਤ ਹੈ ਸਮਝ ਨਹੀਂ ਆਉਂਦਾ ਹਾਂ ਮੈਂ ਗਲਤ ਹਾਂ ਜਾਂ ਲੋਕ ਸੱਚਾਈ ਤੋਂ ਮੂੰਹ ਮੋੜਦੇ ਹਨ ਕੀ ਬਾਤ ਹੈ ਹਾਂਜੀ ਵੀਰ ਬਹੁਤ ਸੋਹਣੀ ਬਹੁਤ ਸੋਹਣੀ ਦਿਵਾਲੀ ਤੇ ਕੁਰਸੀ ਦੀ ਬਾਤ ਸਹੀ ਕੀਤੀ ਆ ਹਾਂਜੀ ਹਾਂ ਕਿਉਂਕਿ ਇਹ ਗਰੀਬ ਦੀ ਦਿਵਾਲੀ ਕੀ ਆ ਜਿਹਦੇ ਕੋਲ ਕੁਛ ਵੀ ਨਹੀਂ ਉਹ ਦਿਵਾਲੀ ਕੀ ਬਣਾਊਗਾ ਹਾਂਜੀ ਔਰ ਇਹ ਅਮੀਰ ਦੀ ਦਿਵਾਲੀ ਆ ਆਪਾਂ ਸਾਰਿਆਂ ਨੂੰ ਜੇਕਰ ਥੋੜ੍ਹਾ ਜਿਹਾ ਉਹਨਾਂ ਦੇ ਪ੍ਰਬੰਧ ਕਰੀਏ ਤਾਂ ਖੁਸ਼ੀ ਹਰ ਰੋਜ਼ ਹੋ ਸਕਦੀ ਥੈਂਕ ਯੂ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜੈ ਗੁਰਦੇਵ ਧੰਨ ਗੁਰਦੇਵ ਇਹ ਸਾਡੀ ਸਿਮਜੀ ਚਾਲ ਜੀ ਜਿਨ੍ਹਾਂ ਨੇ ਬਹੁਤ ਸੋਹਣੀ ਕਵਿਤਾ ਜਿਹੜੀ ਆ ਉਹਦੇ ਵਿੱਚ ਸੰਦੇਸ਼ ਵੀ ਦਿੱਤਾ ਹੈ ਕਿ ਕੁਰਸੀ ਨੂੰ ਸਲਾਮਾਂ ਸੀ ਨਾ ਕਿ ਉਹ ਜਿਹੜੀ ਦਿਵਾਲੀ ਉੱਦਾਂ ਲੋਕ ਬਣਾ ਰਹੇ ਸੀ ਜੋ ਉਹ ਦਿਵਾਲੀ ਤਾਂ ਹਰ ਸਾਲ ਹੀ ਆਉਣੀ ਹੈ ਹਰ ਵੇਲੇ ਆਉਣੀ ਆ ਹਰ ਵਰ੍ਹੇ ਆਉਣੀ ਆ ਅਤੇ ਜੈਗਦੇਵ ਜੀ ਹੈਲੋ ਜੀ ਬੰਗਰ ਸਾਹਿਬ ਜੈਗਦੇਵ ਧੰਨਦੇਵ ਹਾਂਜੀ ਜਲਫ ਸਾਹਿਬ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੈਗਦੇਵ ਕੀ ਹਾਲ ਜੀ ਦਿਵਾਲੀ ਦੀਆਂ ਮੁਬਾਰਕਾਂ ਜੀ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਹਾਂਜੀ ਇਸ ਤੋਂ ਬਿਨਾਂ ਕੰਛੀ ਟੀਵੀ ਦੇ ਸਭ ਦਰਸ਼ਕਾਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਹਾਂਜੀ ਅਤੇ ਵੈਸੇ ਅੱਜ ਮੇਰੀ ਵੈਸੇ ਕਵਿਤਾ ਹੈਗੀ ਆ ਬਿਲਕੁਲ ਜੀ ਤੁਹਾਡੀ ਵਧੀਆ ਮੈਂ ਪਰਸੋਂ ਚੌਥ ਦੇਖ ਰਿਹਾ ਸੀ ਕੱਲ੍ਹ ਪਰਸੋਂ ਦੀ ਗੱਲ ਆ ਇੱਕ ਟੈਲੀਵਿਜ਼ਨ 'ਤੇ ਹਾਂਜੀ ਤਾਂ ਉਹ 84 ਦੇ ਵਿੱਚ ਉਹਨਾਂ ਨਾਲ ਵਿਚਾਰੀਆਂ ਨਾਲ ਬਹੁਤ ਵੱਡਾ ਜੁਰਮ ਹੋਇਆ ਬਿਲਕੁਲ ਪਰਿਵਾਰ ਦੇ 8-8, 10-10 ਜੀ ਮਾਰ ਦਿੱਤੇ ਜੋ ਵੀ ਧੱਕਾ ਹੋਇਆ ਸੀ ਉਹ ਕਿਸੇ ਵਿਚਾਰੇ ਗਰੀਬਾਂ ਨਾਲ ਹੀ ਹੋਇਆ ਉੱਦਾਂ ਬਿਲਕੁਲ ਜਿਹੜਾ ਦੂਸਰੇ ਹੈਗੇ ਸੀ ਕੋਈ ਮਤਲਬ ਜਾਣੀ ਬਾਕੀ ਸਭ ਤਮਾਸ਼ਾ ਕਰਨ ਵਾਲੇ ਸੀ ਧਰਮ ਦਾ ਤਮਾਸ਼ਾ ਕਰ ਲਓ ਜਿਹੜਾ ਮਰਜ਼ੀ ਕਰ ਲਓ ਹਾਂਜੀ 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 ਤੋ ਇਹ ਤੇ ਮੇਰੀ ਕਵਿਤਾ ਹੈਗੀ ਜੀ ਵੰਗਾਂ ਵੰਗਾਂ ਹਾਂਜੀ ਅੱਛਾ ਜੀ ਸ਼ੁਰੂ ਕਰਦਾ ਕਰੋ ਜੀ ਭਾਰਤ ਮਾਂ ਆਪਣੀਆਂ ਬੇਟੀਆਂ ਨੂੰ ਕਹੇ ਇੱਕ ਦਿਨ ਨੀ ਵਣਜਾਰਾ ਆਇਆ ਜਾਓ ਵੰਗਾਂ ਚੜਾਓ ਕੁੜੀਓ ਤੁਹਾਡੀ ਵਰੇਸ ਉਦਾਸੀਆਂ ਫਿਰਨ ਦੀ ਨਹੀਂ ਹੁਣ ਚਿਹਰੇ ਤੇ ਖੁਸ਼ੀ ਲਿਆਓ ਕੁੜੀਓ ਬਿਲਕੁਲ ਲਾਲ ਪੀਲੀਆਂ ਨੀਲੀਆਂ ਹਰੀਆਂ ਵੰਗਾਂ ਰੰਗ ਨਵਾਂ ਕੋਈ ਜ਼ਿੰਦਗੀ ਨੂੰ ਲਾਓ ਕੁੜੀਓ ਰੰਗਾਂ ਬਾਜ ਹੈ ਜੀਵਨ ਦਾ ਪੰਧ ਫਿੱਕਾ ਰੰਗ ਪਿਆਰਾਂ ਦਾ ਜ਼ਿੰਦਗੀ ਨੂੰ ਲਾਓ ਕੁੜੀਓ 40 ਦਿਨਾਂ ਬਾਅਦ ਸੋਗ ਚੱਕ ਹੋ ਜਾਂਦਾ ਰੋਗ ਉਦਾਸੀ ਦਾ ਮਨ ਨੂੰ ਨਾ ਲਾਓ ਕੁੜੀਓ ਤੁਹਾਡੇ ਤੇ ਬਹੁਤ 84 ਨੇ ਕਹਿਰ ਢਾਇਆ ਸੰਤਾਪ ਚ ਕਈ 84 ਕੱਟੀਆਂ ਮੈਂ ਪਰ ਮਰਿਆਂ ਨਾਲ ਨਾ ਕਦੇ ਵੀ ਮਰ ਹੋਇਆ ਬੜੇ ਦੁੱਖ ਸਹੇ ਕਸੀਸਾਂ ਵੱਟੀਆਂ ਮੈਂ
ਪਹਿਲਾਂ ਵੀ ਸੀ ਧਰਮ ਦੀ ਜ਼ਹਿਰ ਨੇ ਅੱਗ ਲਾਈ ਬੱਚੇ ਆਪਣੇ ਨਿਰਦੋਸ਼ ਗਵਾਏ ਮੈਂ ਇਹ ਭਾਰਤ ਮਾਂ ਆਪਣੀ ਵਿਥਿਆ ਦੱਸਦੀ ਆ ਹਾਂਜੀ ਹਾਂਜੀ ਬੱਚੇ ਆਪਣੇ ਨਿਰਦੋਸ਼ ਗਵਾਏ ਮੈਂ ਮੇਰੇ ਪੁੱਤਾਂ ਦੇ ਸਿਰਾਂ ਦੇ ਮੁੱਲ ਪੈ ਗਏ ਟੋਟੇ ਲਾਲਾਂ ਦੇ ਝੋਲੀ ਪੁਆਏ ਮੈਂ ਹੀ ਮਤੀ ਦਾਸ ਮੇਰਾ ਚੀਰਿਆ ਗਿਆ ਆਰਿਆਂ ਨਾਲ ਦਿਆਲਾ ਦੇਗ ਚ ਗਿਆ ਉਬਾਲਿਆ ਸੀ ਲੱਖਾਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋ ਗਏ ਆਜ਼ਾਦੀ ਵੀ ਲੁੱਟਿਆ ਮਾਰਿਆ ਖਾ ਲਿਆ ਸੀ ਬੱਚੇ ਰੋਜ਼ੀ ਲਈ ਰੁੜਨ ਵਿਦੇਸ਼ ਜਾ ਕੇ ਇਹੋ ਜਿਹੀ ਆਜ਼ਾਦੀ ਦਾ ਕੀ ਫਾਇਦਾ ਜਿੱਥੇ ਸੱਚ ਨੂੰ ਅੱਜ ਵੀ ਲਾਉਣ ਫਾਂਸੀ ਭੁੱਖੇ ਸੜਕਾਂ ਤੇ ਸੌਣ ਦਾ ਕੀ ਫਾਇਦਾ ਜ਼ਿੰਦਗੀ ਆਸ ਨਾਲ ਜਿਉਣ ਦੀ ਗੱਲ ਕਰੀਏ ਖੁਸ਼ੀ ਖੁਸ਼ੀ ਵਣਜਾਰੇ ਕੋਲ ਜਾਓ ਕੁੜੀਓ ਵਣਜਾਰਾ ਗਲੀ ਚ ਹੋਕਾ ਪਿਆ ਦੇ ਰਿਹਾ ਏ ਉੱਠੋ ਉੱਠੋ ਅੱਜ ਵੰਗਾਂ ਚੜਾਓ ਕੁੜੀਓ ਉੱਠੋ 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 ਅੱਜ ਵੰਗਾਂ ਚੜਾਓ ਕੁੜੀਓ ਤੇ ਜਿਹੜੀਆਂ ਧੀਆਂ ਜਵਾਬ ਦਿੰਦੀਆਂ ਜੀ ਧੀਆਂ ਕਹਿੰਦੀਆਂ ਮਾਏ ਤੂੰ ਬਹੁਤ ਭੋਲੀ ਤੈਥੋਂ ਧੀਆਂ ਦਾ ਦੁੱਖ ਨਹੀਂ ਜਰ ਹੋਇਆ ਅੱਖਾਂ ਸਾਹਮਣੇ ਮਾਰਿਆ ਵੀਰ ਮੇਰਾ ਪਰ ਮਰਿਆ ਨਾਲ ਨਹੀਂ ਅੱਜ ਤੱਕ ਵੀ ਮਰ ਹੋਇਆ ਜੇ ਇਹ ਰੱਬ ਦੀ ਕਰਨੀ ਨਾਲ ਮੌਤ ਹੁੰਦੀ ਭਾਣਾ ਮਨ ਉਹਦਾ ਸੋਗ ਥਲਾ ਲੈਂਦੇ ਕਾਤਲ ਅੱਖਾਂ ਦੇ ਸਾਹਮਣੇ ਦੇਖ ਘੁੰਮਦੇ ਸਾਡੇ ਦਿਲ ਦਾ ਚੈਨ ਚੁਰਾ ਲੈਂਦੇ ਪੁਲਿਸ ਖੜੀ ਤਮਾਸ਼ਾ ਹੀ ਦੇਖਦੀ ਸੀ ਇਹ ਨੇਤਾ ਮਿੱਟੀ ਦਾ ਤੇਲ ਪਾ ਪਾ ਸਾੜਦੇ ਸੀ ਭਾਰਤ ਵਰਸ਼ ਸੀ ਜੰਗਲ ਰਾਜ ਬਣਿਆ ਦਰਿੰਦੇ ਧੀਆਂ ਦੀ ਇੱਤ ਉਤਾਰਦੇ ਸੀ ਦੁਨੀਆਂ ਦੀ ਕੋਈ ਕਚਹਿਰੀ ਸਾਡਾ ਦੋਸ਼ ਦੱਸੇ ਅਸੀਂ ਕਿਸੇ ਦਾ ਕੀ ਵਿਗਾੜਿਆ ਸੀ ਉਹ ਜੋ ਲੋਕ ਵਿਚਾਰੇ ਸੜਕਾਂ ਤੇ ਫਿਰਦੇ ਸੀ ਉਹਨਾਂ ਵਿਚਾਰਿਆਂ ਨੇ ਕਿਸੇ ਦਾ ਕੀ ਉਹਨਾਂ ਨੂੰ ਨਾ ਕਿਸੇ ਧਰਮ ਦਾ ਰੋਹਾ ਸੀ ਨਾ ਉਹਨਾਂ ਨੇ ਕਿਸੇ ਨੂੰ ਮਾਰਿਆ ਨਾ ਕੁਛ ਕੀਤਾ ਲਾਈਨਾਂ ਨੇ ਜੀ ਦੁਨੀਆਂ ਦੀ ਕੋਈ ਕਚਹਿਰੀ ਸਾਡਾ ਦੋਸ਼ ਦੱਸੇ ਅਸੀਂ ਕਿਸੇ ਦਾ ਕੀ ਵਿਗਾੜਿਆ ਸੀ ਸਾਨੂੰ ਰੋਲਿਆ ਬੇਰਹਿਮੀ ਦੀ ਮੌਤ ਮਾਰੇ ਕਿਉਂ ਟਾਇਰ ਗਲਾਂ ਚ ਪਾ ਪਾ ਸਾੜਿਆ ਸੀ ਵਾਂਗ ਬੱਕਰੇ ਕੋਇਆ ਸੁਹਾਗ ਮੇਰਾ ਰੋ ਰੋ ਵੰਗਾਂ ਸੁਹਾਗ ਦੀਆਂ ਮੈਂ ਤੋੜੀਆਂ ਸੀ ਅੱਜ ਤੱਕ ਨਹੀਂ ਸਾਨੂੰ ਨਿਆਂ ਮਿਲਿਆ ਮਾਂ ਮੈਂ ਕਿੱਦਾਂ ਵੰਗਾਂ ਦੀਆਂ ਚੜਾ ਲਵਾਂ ਜੋੜੀਆਂ ਨੇ ਮਾਂ ਮੈਂ ਕਿੱਦਾਂ ਵੰਗਾਂ ਦੀਆਂ ਚੜਾ ਲਵਾਂ ਜੋੜੀਆਂ ਨੇ ਇਹ ਆਖੀ ਲੈਣਾ ਜੀ ਵਣਜਾਰੇ ਨੂੰ ਧੀਆਂ ਕਹਿੰਦੀਆਂ ਜੇ ਵਣਜਾਰਿਆ ਬੰਬਾਂ ਦੀਆਂ ਗਾਹਕ ਅਸੀਂ ਬੁੱਤ ਅੰਨੇ ਕਾਨੂੰਨ ਦਾ ਸਾਰਨਾ ਏ ਜਦੋਂ ਇਨਸਾਨ ਨਾਲ ਇੰਨਾ ਧੱਕਾ ਹੋ ਜਾਂਦਾ ਤੇ ਫਿਰ ਉਹ ਅੱਤਵਾਦੀ ਬਣ ਜਾਂਦਾ ਬਿਲਕੁਲ ਤੋਲਾ ਇਹਨਾਂ ਨੇ ਜੇ ਵਣਜਾਰਿਆ ਬੰਬਾਂ ਦੀਆਂ ਗਾਹਕ ਅਸੀਂ ਬੁੱਤ ਅੰਨੇ ਕਾਨੂੰਨ ਦਾ ਸਾਰਨਾ ਏ ਚਾਕੂ ਛੁਰੀਆਂ ਤਲਵਾਰਾਂ ਅਜੇ ਵੇਚਿਆ ਕਰ ਅਸੀਂ ਢੋਲ ਕਾਨੂੰਨ ਦਾ ਪਾਲਣਾ ਏ ਡੱਗੀ ਕਾਤਲ ਦੇ ਘਰ ਵਿਚ ਜਾ ਖੋਲੀ ਬੰਬ ਲੱਕ ਨਾਲ ਬੰਨ ਕੇ ਆਵਾਂਗੀ ਮੈਂ ਕਰਕੇ ਖਾਤਮਾ ਧਰਤੀ ਤੋਂ ਰਾਵਣਾ ਦਾ ਸਿੱਧਾ ਰੱਬ ਦੀ ਕਚਹਿਰੀ ਚ ਪਚਾਵਾਂਗੀ ਮੈਂ ਫਿਰ ਤੂੰ ਵੰਗਾਂ ਦੀ ਡੱਗੀ ਭਰ ਕੇ ਲਿਆਈ ਇੱਥੇ ਜਾਲਫ ਮੈਂ ਇਕੱਠੀਆਂ ਕਰੂੰ ਸਹੇਲੀਆਂ ਸਾਰੀਆਂ ਨੂੰ ਭਾਰਤ ਮਾਂ ਦੇ ਵਿਹੜੇ ਚ ਪਊ ਗਿੱਧਾ ਮੈਂ ਵੰਗਾਂ ਚੜਾਵਾਂਗੀ ਵਿਆਹੀਆਂ ਕੁਆਰੀਆਂ ਨੂੰ ਬਹੁਤ ਦਰਦ ਹੈ ਬਹੁਤ ਸੱਚਾਈ ਆ ਔਰ ਉਹਨਾਂ ਲੋਕਾਂ ਦਾ ਕੀ ਕਸੂਰ ਜਿਨ੍ਹਾਂ ਨੇ ਕੁਛ ਵੀ ਨਹੀਂ ਕੀਤਾ ਉਹਨਾਂ ਨੂੰ ਕਿਉਂਕਿ ਦਿਲ ਦੇ ਵਿੱਚ ਐਸੀ ਕਰਪਟ ਭਾਵਨਾ ਲੈ ਕੇ ਚੱਲੇ ਉਹ ਲੋਕ ਉਹਨਾਂ ਨੂੰ ਸਭ ਨੂੰ ਮਾਰਤਾ ਜੈ ਗੁਰਦੇਵ ਜੀ ਹੈਲੋ ਤੁਹਾਡੀ ਲਾਈਨ ਲੱਗ ਗਈ ਹੈ ਸਾਹਿਬ ਹੈਲੋ ਜੀ ਹਾਂਜੀ ਹੈਲੋ ਹੈਲੋ ਅਸਲਾਮ ਅਲੈਕੁਮ ਸਲਾਮ ਅਲੈਕੁਮ ਮੁਹੰਮਦ ਅਜ਼ਾਦ ਹਾਂ ਮੁਹੰਮਦ ਬੋਲ ਰਿਹਾ ਮੈਂ ਹਾਂਜੀ ਮੁਹੰਮਦ ਜੀ ਜੀ ਆਇਆਂ ਨੂੰ ਪਹਿਲੇ ਤੇ ਸਭ ਤੋਂ ਸਾਰਿਆਂ ਨੂੰ ਇਹ ਦੀਵਾਲੀ ਦੀ ਮੁਬਾਰਕ ਹੋਵੇ ਦੀਵਾਲੀ ਦਾ ਤਿਉਹਾਰ ਹੈ ਅੱਜ ਹਾਂਜੀ ਹਾਂਜੀ ਜਿਹੜੇ ਮਨਾ ਰਹੇ ਨੇ ਸਾਰਿਆਂ ਨੂੰ ਉਹਦੀ ਮੁਬਾਰਕ ਹੋਵੇ ਜੀ ਹਾਂਜੀ ਮੁਬਾਰਕ ਬਹੁਤ ਤੁਹਾਨੂੰ ਵੀ ਜੀ ਇੱਕ ਮੈਸ਼ਰ ਬਦਾਯੂਨੀ ਦੀ ਇੱਕ ਨਜ਼ਮ ਹੈ ਉਹ ਜ਼ਰਾ ਸੁਣਾਉਣਾ ਚਾਹੁੰਦਾ ਸੁਣਾਓ ਜੀ ਬਾਰੇ ਮਿਹਨਤ ਸੇ ਜ਼ਮੀਨ ਮੁਝਕੋ ਬਿਠਾ ਵੀ ਦੇਗੀ ਹਾਂ ਔਰ ਮੈਂ ਗੁਜ਼ਰਾ ਤੋ ਯਹੀ ਰਾਹ ਸਦਾ ਵੀ ਦੇਗੀ ਵਕਤ ਨੇ ਉਨਕੋ ਬੁਝਾਇਆ ਹੈ ਉਠਾਇਆ ਤੋ ਨਹੀਂ ਕੋਈ ਰਾਤ ਆ ਕੇ ਚਿਰਾਗੋਂ ਕੋ ਜਲਾ ਵੀ ਦੇਗੀ ਹੈਲੋ ਹਾਂਜੀ ਹਾਂ ਖੌਫ ਦਰਿਆ ਹੈ ਤੋ ਇਸ ਪਾਰ ਵੀ ਆ ਜਾਓ ਜ਼ਰਾ
हाँ, मेरी आवाज मेरे घर का पता भी बता देगी। हाँ, ये नहीं गम के जला देगा मुझको जेरे गुल। हाँ, फिक्र ये है कि हवा गुल से भी मिला भी देगी। बिल्कुल, सारी शामें तो नहीं होती जगाने वाली। हाँ, एक शाम आके मुसाफिर को सला भी देगी। हेलो, हाँ जी, हाँ, ऐसे नज़म दा आखिरी शेर है सर। क्या हुआ आज जो दुनिया को ख्याल इतना है। हाँ, कि दुनिया बड़ी इज्जत से बुला भी देगी। बिल्कुल, दुनिया इज्जत से बुला भी लेगी। बिल्कुल ठीक है। ये साढ़े मोहम्मद आजाद जी उर्दू दे विच अपनी नज़म पढ़ते आ, तो कई बार उन्हें भुलेखा पै जाता कि असी हगारा नहीं पा रहे। तो बिल्कुल हगारा पढ़ते हाँ, तो कई बार उन्होंने शायद सुनता नहीं। सोना थैंक यू आजाद साहब, थोड़ी जी असी लफ्ज़ समझते हैं, तो बहुत शुक्रिया थोड़ा अज के समय आने का और आके अपनी कलाम पढ़न का। हाँ जी, हाँ जी, लाइव कॉल आ रही जी। जी आनो, जय गुरुदेव जी। जय गुरुदेव जी। जय गुरुदेव। हाँ जी, तुसी मैं क्या अज कितने छुट्टी नहीं कर लेते, दिवाली नहीं मनाने लग पे भाजी। हैप्पी दिवाली वीर जी। हाँ जी, हैप्पी दिवाली जी। मैं सुंदर बोल रही हूँ। बिल्कुल, हैप्पी दिवाली। की लेके आए हो जी जिंदर जी? खुशियां दे, चंगी सेहत है ना, वधिया। हाँ जी, बाकी होर मैं एक पैराग्राफ दिवाली लिए सारे नु कहनी, बाकी मैं अपना शब्द करना अज जिदा अज रब दा दिन आ। बोलो जी। ओके, आई नी दिवालिए जी, आई नी दिवालिए, घर घर खुशियां लियाई नी दिवालिए। आई नी दिवालिए, आई नी दिवालिए, घर घर खुशियां लियाई नी दिवालिए। आई नी दिवालिए, हां जी, हर जान सुखी होवे, कोई भी ना दुखी होवे। खुशियां दे दीवे तू जगाई नी दिवालिए। खुशियां दे दीवे तू जगाई नी दिवालिए। आई नी दिवालिए जी, आई नी दिवालिए, आई नी दिवालिए। सारे भैन भरावां नूं जिथों तक मेरी आवाज जांदी है ना, हैप्पी दिवाली कहनी आ। हाँ जी, बाकी फिर हुण मैं अपना शब्द करदी आ। अच्छा जी। हाँ जी, बाबे नानक दा आया। बोलो जी। पत्ते पत्ते विच बाबा नूर तेरा वेख्या, कण कण वाणी दा सरूर तेरा वेख्या। पत्ते पत्ते विच बाबा नूर तेरा वेख्या, कण कण वाणी दा सरूर तेरा वेख्या। जदों हक खादा पाई लालो दासी मालका ने, जदों हक खादा पाई लालो दासी मालका ने, उदों इंसाफ बाबा तेरा असी वेख्या। उदों इंसाफ बाबा तेरा असी वेख्या। पत्ते पत्ते विच बाबा नूर तेरा वेख्या, कण कण वाणी दा सरूर तेरा वेख्या। जिथे पैना वीर रल हस हस खेड देसी, जिथे पैना वीर रल हस हस खेड देसी, उत्थे बेबे नानकी ते प्यार तेरा वेख्या। उथे बेबे नानकी ते प्यार तेरा वेख्या। पत्ते पत्ते विच बाबा नूर तेरा वेख्या, कण कण वाणी दा सरूर तेरा वेख्या। बाणी जदों पढ़ी तेरी तेरियां ही भगतां ने, बाणी जदों पढ़ी तेरी तेरियां ही भगतां ने, मुख विचों डुलदा सी नूर तेरा वेख्या। मुख विचों डुलदा सी नूर तेरा वेख्या। पत्ते पत्ते विच बाबा नूर तेरा वेख्या, कण कण वाणी दा सरूर तेरा वेख्या। जसी मन वाणी नू वसा जा बाबा नानका जी, जसी मन वाणी नू वसा जा बाबा नानका जी, मिठी तुन तू रवाब दी सुना जा बाबा नानका जी। मिठी तुन तू रवाब दी सुना जा बाबा नानका जी।
बाकी संसार तेरा झूठ सब देखिया, बाकी संसार तेरा झूठ सब देखिया, पत्ते पत्ते विच बाबा नूर तेरा वेखिया, कण कण वाणी दा सरूर तेरा वेखिया। थैंक यू भाजी टाइम देने वास्ते, हैप्पी दिवाली, खूब एंजॉय करो। हां जी, आपनु भी बहुत बहुत मुबारकबाद, घर घर खुशी होवे, खुशियां ते सारे संसार दा हक है, हर इंसान दा हक है खुशियां ते, परमात्मा सब नु खुशियां देवे। थैंक यू, बहुत शुक्रिया जी टाइम देने वास्ते, बहुत शुक्रिया जस्सी बहन जी। आई नी दिवाली घर घर खुशियां ले आई नहीं दिवालिए, वाह वाह, तुसीं बहुत सोहना बोलिया और बाबे नानक दा फिर गीत का भजन गाया, बहुत सोहनी, बहुत वधिया, थोड़े लफ्ज अच्छे हुंदे आ और थोड़ी जिहड़ी है अपनी लय है, अपने लफ्ज लिख के तुसीं बोलदे आ, थोड़ा बहुत शुक्रिया ये साडी भैन जी। हाँ जी, अगे जो लाइव कॉल आ रही। हाँ जी, जी आनू जी, जगदेव जी। हाँ जी जय गुरुदेव, मैं कमला बोल रही हूँ। कमला जी, जी आनू। हाँ जी, तुसी किद्दा, ठीक ठाक हो? बिल्कुल ठीक ठाक। हाँ जी, दिवाली दियां बहुत बहुत मुबारक। थानू भी बहुत बहुत मुबारक जी। हाँ जी, ते परमात्मा इदे सारना दे घरां विच खुशियां आउण, है ना? बिल्कुल बिल्कुल बिल्कुल, हर एक इंसान चाहुंदा है। शब्द लेके आई हां, बोलो जी। हाँ जी, गुरां दे द्वारे चल बंदिया, जिथे बिगड़ी बनाई जांदी ए, गुरां दे द्वारे चल बंदिया, उथे बिगड़ी बनाई जांदी ए, इस दर्द शोभा न्यारी ए, गल मन दी दुनिया सारी ए, इस दर्द शोभा न्यारी ए, गल मन दी दुनिया सारी ए, उत्थे नाम जपाया जांदा, इत्थे अमृत पिलाया जांदा ए, गुरां दे द्वारे चल बंदिया, जिथे बिगड़ी बनाई जांदी ए। क्या बात है। एह दर है सतगुरु प्यारे दा, इत्थे अर्ज सुनाई जांदी ए, एह दर है सतगुरु प्यारे दा, इत्थे अर्ज सुनाई जांदी ए, जेड़ा दर्शन तेरा पौंदा, ओद किस्मत ही खुल जांदी ए, गुरां दे द्वारे चल बंदिया, जिथे बिगड़ी बनाई जांदी ए, इस दर तो सब कुछ मिलदा ए, जिथे बंद नसीबा खुलदा ए, इस दर तो सब कुछ मिलदा ए, इत्थे बंद नसीबा खुलदा ए, इत्थे टुटी हुई किस्मत नूं गंड लगाई जांदी ए, गुरां दे द्वारे चल बंदिया, उत्थे बिगड़ी बनाई जांदी ए, एह दर है सतगुर प्यारे दा, इत्थे कर्मा वाले आंदे ने, एह दर है सतगुर प्यारे दा, इत्थे कर्मा वाले आंदे ने, अज मैं भी दर ते जाना, मेरे गुरां ने आप बुलाया ए, गुरां दे द्वारे चल बंदिया, जिथे बिगड़ी बनाई जांदी ए, उथे बिगड़ी बनाई जांदी ए, उथे बिगड़ी बनाई जांदी ए। क्या बात है कमला जी, बहुत बढ़िया, बहुत बढ़िया। ते बाकी इदा हैगी आ, चलो फिर आपां इक वारी दिवाली दीआं सब नूं मुबारकां दिंदे आ। बिल्कुल जी, बाकी गुरु नानक देव जी दा वी जन्म दिन लग गई आ रिहा। हां जी हां जी, बाकी उदों आपां गुरु नानक देव ते बोलांगे। हां जी हां जी, तुहाडा बहुत सारिआं नूं जय गुरदेव जी, तुहानूं गुरदेव सब नूं मेरे वल्लों थैंक यू, तुहाडा भैण जी परिवार वल्लों बहुत बहुत लख लख वधाईआं होण दिवाली दीआं, तुहानूं वी बहुत बहुत मुबारकां कमला जी। ओके जी भाजी, आपका बहुत शुक्रिया। जय गुरुदेव, धनकदेव जी, धनकदेव, ये साड़ी थी कमला जी बुलवा हमटर तो। आखिर गुरुआ के द्वारे चल बंदिया,
जिथे बिगड़ी बनाई जाती है। हाँ, चंगा दिल लैके जाओ, सच्ची श्रद्धा के नाल जब तुसीं किते भी जाते हैं उत्थे तुहाडे बिगड़ियां बन सकदियां हन। श्रद्धा की अच्छाई जिहड़ी अंदर दे विच, मन नूं तुसीं सच्चा करना है। मन नूं जो सच्चा करके जाते हैं तो फिर तुहाडी बिगड़ी बन जाती है। बिल्कुल बिल्कुल, अज दिवाली का त्यौहार है और दिवाली ते हर एक इंसान आके कुछ ना कुछ बोल रहा है, बधाई दे रहा है। और बंदी छोड़ दिवस है, जद के छेवें गुरु ने अपने नाल 52 होर राजे जी सी लाइव कॉल आ रही। हाँ जी, जय गुरुदेव जी। हेलो। हेलो जी, जी आनू ठीक है जी? हाँ जी, बस ठीक है। बिल्कुल ठीक ठाक जी। कविता मैं पेश कर लगा। हाँ जी, अपने दिवाली के उत्ते और बंदी छोड़ दिवस दोनों के उत्ते है, कंबाइंड है। पहला दिवाली के उत्ते है, फिर उस नाल ही अपने बंदी छोड़ दिवस। ठीक है जी, ठीक है। दिवाली का दिन याद कराऊंगा, दिवाली का दिन याद कराऊंगा, दो महापुरखों का पर उपकार, दो महापुरखों का पर उपकार। भगती ने पाई जित शक्ति ते, भगती ने पाई जित शक्ति ते, होया दूर जुर्म दा अंधकार, होया दूर जुर्म दा अंधकार। लंका सड़ी ते रावण सड़िया, लंका सड़ी अते रावण सड़िया, नारे सड़ गए उसने पाई चार। लंका सड़ी अते रावण सड़िया, नारे सड़ गए उसने पाई चार। रोशन होई अयोध्या दी धरती, बिल्कुल रोशन होई अयोध्या दी धरती, श्री राम जी दा होया सत्कार। रोशन होई अयोध्या दी धरती, श्री राम जी दा होया सत्कार। रावण दा पुत्रा ते हर साल सड़दा, बिल्कुल रावण दा पुत्रा ते हर साल सड़दा, पर फिर दे हाली वी रावण बेशुमार, पर फिर दे हाली वी रावण बेशुमार। नथ इन्हां नूं पाणी मुश्किल, नथ इन्हां नूं पाणी मुश्किल, इन्हां चातर ते बड़े होशियार, जद तक इन्हां दा अंत नहीं हुंदा, जद तक इन्हां दा अंत नहीं हुंदा, चैन नहीं होना विच संसार। बिल्कुल चैन नहीं होना विच संसार। ते हुण कुछ लाइनां हैगियां अपने बंदी छोड़ दिवस दे उत्ते। हां जी, दल भंजन गुर सूरमा सेवें पातशाह, दल भंजन गुर सूरमा सेवें पातशाह, मीरी पीर सृजनहार, मीरी पीर सृजनहार। वड योदा बहु पर उपकारी, वड योदा बहु पर उपकारी, सच्चा पातशाह जोत आप निरंकार, सच्चा पातशाह जोत आप निरंकार। 52 बंदी राजा नू दिवाई च रिहाई, 52 बंदी राजा नू दिवाई रिहाई, गले जिन्हां दे लटक रही सी मौत दी तलवार, 52 बंदी राजा नू दिवाई रिहाई, गले जिन्हां दे लटक रही सी मौत दी तलवार। छेवें पातशाह दी आमद ते, छेवें पातशाह दी आमद ते, अमृतसर सिफती दे घर, बिल्कुल ਛੇਵੇਂ ਪਾਤਸ਼ਾਹ ਦੀ ਆਮਦ ਤੇ ਅੰਮ੍ਰਿਤਸਰ ਸਿਫਤੀ ਦੇ ਘਰ ਹੋਇਆ ਖੁਸ਼ੀਆਂ ਦਾ ਇਜ਼ਹਾਰ, ਬਿਲਕੁਲ ਹੋਇਆ ਖੁਸ਼ੀਆਂ ਦਾ ਇਜ਼ਹਾਰ, ਹੋਇਆ ਖੁਸ਼ੀਆਂ ਦਾ ਇਜ਼ਹਾਰ। ਬੰਦੀ ਛੋੜ ਦਿਵਸ ਮਨਾਇਆ, ਬੰਦੀ ਛੋੜ ਦਿਵਸ ਮਨਾਇਆ, ਮਹਿਮਾ ਅਤੇ ਸਵਾਗਤ ਨਾਲ ਹੋਈ ਜੈ ਜੈਕਾਰ, ਹੋਈ ਜੈ ਜੈਕਾਰ, ਹੋਈ ਜੈ ਜੈਕਾਰ, ਮਹਿਮਾ ਅਤੇ ਸਵਾਗਤ ਨਾਲ ਹੋਈ ਜੈ ਜੈਕਾਰ, ਹੋਈ ਜੈ ਜੈਕਾਰ। ਘਰ ਘਰ ਅੰਦਰ ਹੋਈ ਦੀਪ ਮਾਲਾ, ਘਰ ਘਰ ਹੋਏ, ਘਰ ਘਰ ਅੰਦਰ ਹੋਈ ਦੀਪ ਮਾਲਾ, ਜਗਮਗ ਹੋਇਆ ਹਰਿਮੰਦਰ ਦਾ ਦੁਆਰ, ਜਗਮਗ ਹੋਇਆ ਹਰਿਮੰਦਰ ਦਾ ਦੁਆਰ। ਇਹ ਦਿਨ ਦੋ ਮਹਾਂਪੁਰਖਾਂ ਦੇ ਸਤਿਕਾਰ ਲਈ, ਇਹ ਦਿਨ ਦੋ ਮਹਾਂਪੁਰਖਾਂ ਦੇ ਸਤਿਕਾਰ ਲਈ,
ਲੋਕੀ ਅੱਜ ਤੱਕ ਖੂਬ ਮਨਾਉਂਦੇ ਨੇ ਗੁਰੂ ਹਰਗੋਬਿੰਦ ਜੀ ਅਤੇ ਸ਼੍ਰੀ ਰਾਮ ਜੀ ਨੂੰ ਗੁਰੂ ਹਰਗੋਬਿੰਦ ਜੀ ਤੇ ਸ਼੍ਰੀ ਰਾਮ ਜੀ ਨੂੰ ਫੁੱਲ ਸ਼ਰਧਾ ਦੇ ਨਾਲ ਚੜਾਉਂਦੇ ਨੇ ਫੁੱਲ ਸ਼ਰਧਾ ਦੇ ਨਾਲ ਚੜਾਉਂਦੇ ਨੇ ਸ਼ਰਧਾ ਦੇ ਨਾਲ ਚੜਾਉਂਦੇ ਬਿਲਕੁਲ ਬਿੰਦਰਾ ਜੀ ਜਿਹੜੇ ਬਹੁਤ ਅੱਛੇ ਸ਼ਾਇਰ ਵਾ ਔਰ ਆਪਣੀ ਕਵਿਤਾ ਲਿਖ ਕੇ ਸਾਰੇ ਸੰਸਾਰ ਦੇ ਨਾਲ ਸਾਂਝੀ ਕਰਦੇ ਆ ਔਰ ਬਿਲਕੁਲ ਸੱਚੀ ਗੱਲ ਹੈ ਕਿ ਦੋਹਾਂ ਨੂੰ ਆਪਾਂ ਨਮਸਕਾਰ ਕਰਦੇ ਹਾਂ ਕਿਉਂਕਿ ਇਹ ਇੱਕ ਪਰੰਪਰਿਕ ਦਿਹਾੜਾ ਆ ਔਰ ਸਦੀਆਂ ਤੋਂ ਚੱਲਿਆ ਆ ਰਿਹਾ ਅਤੇ ਖੁਸ਼ੀ ਤਾਂ ਉਹ ਮਨਾਏਗਾ ਜਿਹਦੇ ਕੋਲ ਖਾਣ ਨੂੰ ਰੋਟੀ ਹੋਏਗੀ ਔਰ ਜਿਹਦੇ ਕੋਲ ਸਹੀ ਜੌਬ ਹੋਊਗੀ ਪਰ ਕਈ ਵਾਰੀ ਮੈਂ ਸੋਚਦਾ ਹਾਂ ਕਿ ਅਸੀਂ ਕਹਿੰਦੇ ਹਾਂ ਮੈਂ ਪੁੱਛਦਾ ਹਾਂ ਕਿ ਭਾਰਤ 'ਚ ਸੱਚਮੁੱਚ ਹੀ ਹਾਂਜੀ ਅਗਲੀ ਲਾਈਨ ਆ ਰਹੀ ਆ ਪਹਿਲਾਂ ਉਹਨਾਂ ਦੀ ਸੁਣ ਲੈਂਦੇ ਹਾਂ ਹਾਂਜੀ ਜੀ ਆ ਨੂੰ ਜੈ ਗੁਰਦੇਵ ਜੀ ਹਾਂਜੀ ਗਰੇਵਾਲ ਹੈਪੀ ਦੀਵਾਲੀ ਮਹਾਰਾਜ ਠੀਕ ਆ ਤੁਸੀਂ ਸਾਰੇ ਗਰੇਵਾਲ ਸਾਹਿਬ ਜੀ ਆ ਨੂੰ ਸਾਰੇ ਹੀ ਸੰਸਾਰ ਨੂੰ ਹੈਪੀ ਦੀਵਾਲੀ ਹਾਂਜੀ ਆਪ ਨੂੰ ਵੀ ਹੈਪੀ ਦੀਵਾਲੀ ਜੀ ਹਾਂਜੀ ਮੈਂ ਦੀਵਾਲੀ ਦੀ ਖੁਸ਼ੀ ਦੇ ਲਈ ਕੁਛ ਕਹਿਣਾ ਚਾਹੁੰਦਾ ਹਾਂਜੀ ਇਹ ਹੈ ਰੱਜ ਰੱਜ ਪੀਓ ਸਾਰੇ ਅੱਜ ਦੀਵਾਲੀ ਹੈ ਗੋਰੇ ਹੋ ਜਾਂ ਕਾਲੇ ਅੱਜ ਦੀਵਾਲੀ ਹੈ ਕੀ ਬਾਤ ਇੰਡੀਅਨ ਯੂਨੀਅਨ ਦੇ ਵਿੱਚ ਇਹ ਮੈਂ ਕਵਿਤਾ ਕਹਿ ਚੁੱਕਾ ਹਾਂ ਕਵਿਤਾ ਬਹੁਤ ਵੱਡੀ ਸੀ ਗੋਰੇ ਹੋ ਜਾਂ ਕਾਲੇ ਰੱਜ ਰੱਜ ਪੀਓ ਸਾਰੇ ਅੱਜ ਦੀਵਾਲੀ ਹੈ ਤਾਂ ਇਹਦੇ ਵਿੱਚ ਇਹ ਆ ਪਿੱਛੇ ਤੁਹਾਡਾ ਟੈਲੀਵਿਜ਼ਨ ਤੁਹਾਡਾ ਆਫ ਹੈ ਜੀ ਹਾਂਜੀ ਹਾਂ ਬੋਲੋ ਰੱਜ ਰੱਜ ਪੀਓ ਸਾਰੇ ਅੱਜ ਦੀਵਾਲੀ ਹੈ ਅੱਜ ਦੀਵਾਲੀ ਹੈ ਅੱਛਾ ਜੀ ਗੋਰੇ ਹੋ ਜਾਂ ਕਾਲੇ ਅੱਜ ਦੀਵਾਲੀ ਹੈ ਖੁਸ਼ੀਆਂ ਜੇ ਸੰਸਾਰ ਦੀਆਂ ਮਨਾ ਰਹੀ ਆ ਸਾਨੂੰ ਵੀ ਖੁਸ਼ ਕਰੀ ਜਾ ਰਹੀ ਆ ਇਸ ਤੇ ਹਿੰਮਤ ਡਾਲੋ ਅੱਜ ਦੀਵਾਲੀ ਆ ਰੱਜ ਰੱਜ ਪੀਓ ਸਾਰੇ ਅੱਜ ਦੀਵਾਲੀ ਅੱਛਾ ਜੀ ਹਾਂਜੀ ਦੀਵਾਲੀ ਦਾ ਜਿਹੜਾ ਇਤਿਹਾਸ ਹੈ ਇਹ ਬਹੁਤ ਵੱਡਾ ਆ ਸਾਨੂੰ ਵੀ ਪਤਾ ਆ ਕਿ ਲੜਾਈ ਜਿਹੜੀ ਹੋਈ ਸੀ ਆਰੀਅਨ ਔਰ ਨਾਰੀਅਨ ਦੇ ਵਿੱਚ ਉਹ ਬਹੁਤ ਵੱਡੀ ਲੜਾਈ ਸੀ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਗੁਲਾਮ ਬਣਾਇਆ ਗਿਆ ਬਿਲਕੁਲ ਤੇ ਬਹੁਤ ਸਾਰੇ ਲੋਕਾਂ ਨੂੰ ਆਜ਼ਾਦ ਕਰਾਇਆ ਅਸਲ ਆਜ਼ਾਦੀ ਸਾਨੂੰ ਮਿਲਣੀ ਸੀ ਪਰ ਅਸੀਂ ਆਪਣੀ ਆਜ਼ਾਦੀ ਨੂੰ ਪਾ ਨਹੀਂ ਸਕੇ ਅੱਜ ਦੀਵਾਲੀ ਆ ਦੇਖੀ ਕਿਤੇ ਛੱਡ ਨਾ ਜਾਵੀ ਹੌਸਲਾ ਨਹੀਂ ਹਾਰਨਾ ਚਾਹੀਦਾ ਕਵਿਤਾ ਇਹ ਆ ਦੇਖੀ ਮੈਂ ਆਪਣੀ ਕਿਤਾਬ ਚੋਂ ਕਹਿ ਰਿਹਾ ਦੀਸ਼ਤਾ ਜੋਗੀ ਅੱਛਾ ਜੀ ਦੇਖੀ ਕਿਤੇ ਛੱਡ ਨਾ ਬੈਠੀ ਆਪਣਾ ਧਰਮ ਮਾਨ ਲਿਖਿਆ ਹੋਇਆ ਬਾਈਬਲ ਦੇ ਵਿੱਚ ਲਿਖਿਆ ਵੇਦ ਕੁਰਾਨ ਦੇਖੀ ਕਿਤੇ ਗਿਰ ਨਾ ਜਾਵੇ ਜੀਵੀ ਦੇ ਅਸਮਾਨ ਮਹਿਲ ਚਵਾਰੇ ਸੁਨੇ ਤੇਰੇ ਗਿਰਦਾ ਗਿਰ ਜਾਣ ਦੇ ਨਦਾਨ ਦੇਖੀ ਕਿਤੇ ਛੱਡ ਨਾ ਬੈਠੀ ਆਪਣਾ ਧਰਮ ਮਾਨ ਇਹ ਜਿਹੜੇ ਮਹਿਲ ਚਵਾਰੇ ਸੁਨੇ ਐਵੇਂ ਹੀ ਆ ਝੂਠ ਸੱਚ ਦੀ ਦੁਨੀਆਂ ਦੇ ਵਿੱਚ ਮਿਲਿਆ ਨਹੀਂ ਭਗਵਾਨ ਕਿਸੇ ਨੇ ਦੇਖਿਆ ਨਹੀਂ ਸਭ ਤੋਂ ਉੱਚਾ ਜਾ ਕੇ ਬੈਠਾ ਜੀਵੀ ਪਰ ਅਸਮਾਨ ਦੁਨੀਆਂ ਵਾਲੇ ਦੇਖ ਰਹੇ ਸਭ ਵਿਗੜ ਰਿਹਾ ਅਰਮਾਨ ਦੇਖੀ ਕਿਤੇ ਗਿਰ ਨਾ ਜਾਵੇ ਜੀਵੀ ਤੇ ਅਸਮਾਨ ਸੰਭਲ ਜਾਓ ਮੂਰਖ ਬੰਦੇ ਝੂਠ ਨਾ ਬੋਲੀ ਤੱਤ ਮੌਤ ਮਾੜੀ ਪਕੜ ਲੈ ਜਾਵੇ ਹੋਣੀ ਵਰਤੇ ਸੱਚ ਅੱਜ ਕੱਲ ਯੁੱਗ ਦਾ ਬੇਲਾ ਆਇਆ ਪਹੁੰਚੇ ਨਾ ਕੋਈ ਦਾਨ ਦੇਖੀ ਕਿਤੇ ਗਿਰ ਨਾ ਜਾਵੇ ਜੀਵੀ ਤੇ ਅਸਮਾਨ ਛੱਡ ਨਾ ਬੈਠੀ ਆਪਣਾ ਧਰਮ ਮਾਨ ਕਿਤੇ ਪਕੰਬਰ ਆਏ ਪਕੜ ਲੈ ਜਾਵੇ ਕਾਲ ਸੱਚੀ ਸ਼ਕਤੀ ਵਾਲਾ ਇੱਥੇ ਰਹਿੰਦਾ ਸਦਾ ਦਿਆਲ ਸੰਭਲ ਜਾ ਸੰਭਲ ਕੇ ਚੱਲ ਓਏ ਬਿੰਦਿਆ ਇੱਥੇ ਰਹਿ ਰਹਿ ਆਨ ਦੇਖੀ ਕਿਤੇ ਛੱਡ ਨਾ ਬੈਠੀ ਆਪਣਾ ਧਰਮ ਮਾਨ ਲੱਖਾਂ ਪੀਰ ਪਕੰਬਰ ਇੱਥੇ ਕਰਦੇ ਰਹੇ ਹੈ ਜੰਗ ਅਕਲਮੰਦੀ ਦਾ ਰਸਤਾ ਇੱਥੇ
ਰਹਿੰਦਾ ਸਦਾ ਮਕੰਦ, ਹਮੇਸ਼ਾ ਹੀ ਅਕਲਮੰਦੀ ਦਾ ਰਸਤਾ ਮਕੰਦ ਆ। ਬਾਜ਼ ਝਪਟ ਪੈ ਜਾਂਦੀ ਸਭ ਨੂੰ, ਕਹਿੰਦਾ ਨਹੀਂ ਰਹਿੰਦਾ ਨਹੀਂ ਨਿਸ਼ਾਨ, ਦੇਖੀ ਕਿਤੇ ਛਾਲੜਾ ਬੈਠੀ ਆਪਣਾ ਧਰਮ ਮਾਨ। ਸਮਝ ਸੋਚ ਕੇ ਬੰਦਿਆ ਇੱਥੇ ਨਾ ਕਰ ਤੂੰ ਹੰਕਾਰ, ਮਧਵਾਂ ਦੇ ਇਹ ਝੂਠਾ ਝੰਝਟ ਨਾ ਕਰ ਤੂੰ ਇਤਵਾਰ। ਨੇਕੀ ਤੇਰੀ ਨੇਕੀ ਦੇ ਵਿੱਚ ਜੋਗੀ ਦਾ ਸਤਮਾਨ, ਦੇਖੀ ਕਿਤੇ ਛੱਡ ਨਾ ਜਾਵੀਂ ਆਪਣਾ ਧਰਮ ਮਾਨ, ਦੇਖੀ ਕਿਤੇ ਛੱਡ ਨਾ ਜਾਵੀਂ। ਸਾਡਾ ਧਰਮ ਮਾਨ ਬਹੁਤ ਪੱਕਾ ਹੋਣਾ ਚਾਹੀਦਾ ਔਰ ਸਾਨੂੰ ਆਪਣੇ ਰਸਤਿਆਂ ਨੂੰ ਭੁੱਲਣਾ ਨਹੀਂ ਚਾਹੀਦਾ। ਬਿਲਕੁਲ ਬਿਲਕੁਲ ਸੱਚੀ ਗੱਲ ਹੈ, ਹਮੇਸ਼ਾ ਸੱਚ ਤੇ ਹੀ ਚੱਲਣਾ ਚਾਹੀਦਾ ਆ। ਤੇ ਇੱਕ ਦਿਨ ਆਊਗਾ ਪਰਮਾਤਮਾ ਸਾਡੀ ਜ਼ਰੂਰ ਮਦਦ ਕਰੂਗਾ, ਇੰਨਾ ਹੀ ਦੀਵਾਲੀ ਦੀ ਖੁਸ਼ੀ ਦੇ ਇਸ ਗਰੇਵਾਲ ਜੋਗੀ ਕਹਿ ਰਿਹਾ ਆ। ਤੇ ਸਾਰੇ ਕਾਸ਼ੀ ਟੀਵੀ ਦੇਖਣ ਵਾਲਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ। ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਨੇ ਤੁਸੀਂ ਕਿਤੇ ਬੋਲਦੇ ਨੇ ਪਰ ਕਿਤੇ ਕਿਤੇ ਬੋਲਣ ਦਾ ਚਾਂਸ ਮਿਲਦਾ। ਇਹ ਵੀ ਭਗਵਾਨ ਵਾਲਮੀਕਿ ਦੀ ਯਾਦ ਦਇਆ ਤੇ ਕਾਸ਼ੀ ਟੀਵੀ ਵਾਲਿਆਂ ਦੀ ਦਇਆ ਤੇ ਰੱਬ ਇੰਨਾ ਹੀ ਬੁਲਾਈ ਜਾਵੇ ਤਾਂ ਬਹੁਤ ਆ। ਮੈਂ 84 ਹੋਣ ਵਾਲਾ ਹਾਂ। ਥੈਂਕ ਯੂ ਤੁਹਾਡਾ। ਥੈਂਕ ਯੂ ਗਰੇਵਾਲ ਸਾਹਿਬ, ਤੁਸੀਂ ਬਹੁਤ ਵਧੀਆ ਲਫ਼ਜ਼ ਬੋਲੇ ਆ, ਦੇਖੀ ਕਿਤੇ ਛੱਡ ਨਾ ਦੇਵੀਂ ਆਪਣਾ ਧਰਮ ਇਮਾਨ, ਬਹੁਤ ਅੱਛੀ ਬਾਤ ਕੀਤੀ ਆ ਤੁਸੀਂ, ਬਹੁਤ ਸ਼ੁਕਰੀਆ, ਮਿਹਰਬਾਨੀ। ਇਹ ਸਾਡੇ ਗਰੇਵਾਲ ਸਾਹਿਬ ਜਿਹੜੇ ਕਹਿੰਦੇ ਕਿ ਮੈਂ 2-3 ਕਈ ਕਿਤਾਬਾਂ ਲਿਖ ਚੁੱਕਾ ਹਾਂ ਔਰ ਕਿਤੇ ਕਿਤੇ ਉਹ ਕਹਿੰਦੇ ਸਾਡਾ ਟਾਈਮ ਲੱਗਦਾ ਅਤੇ ਫਿਰ ਆਉਂਦੇ ਹਾਂ, ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿਉਂਕਿ ਆਪਣੀਆਂ ਲਿਖੀਆਂ ਹੋਈਆਂ ਲਾਈਨਾਂ ਜਦੋਂ ਵੀ ਕੋਈ ਇਨਸਾਨ ਸੁਣਾਉਂਦਾ ਆ ਉਹਦੇ ਵਿੱਚ ਉਹਦੀ ਜ਼ਿੰਦਗੀ ਦੀ ਅਸਲੀਅਤ ਹੁੰਦੀ ਆ। ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਦੇਖੀ ਕਿਤੇ ਛੱਡ ਨਾ ਦੇਵੀਂ ਆਪਣਾ ਧਰਮ ਇਮਾਨ। ਬਿਲਕੁਲ, ਧਰਮ ਇਮਾਨ ਕਿਸੇ ਨੂੰ ਛੱਡਣਾ ਹੀ ਨਹੀਂ ਚਾਹੀਦਾ ਕਿਉਂਕਿ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਵਾ ਇਹ ਹੈਗਾ ਪਰੰਪਰਿਕ ਦਿਹਾੜਾ ਆ ਕਿਉਂਕਿ ਹਰ ਸਾਲ ਰਾਵਣ ਮੇਘਨਾ ਅਤੇ ਭਵੀਖਣ ਬਾਲੀ ਦੇ ਪੁਤਲੇ ਜਲਾਏ ਜਾਂਦੇ ਨੇ, ਰਾਮ ਦੀ ਜਿੱਤ ਦੇ ਜਸ਼ਨ ਮਨਾਏ ਜਾਂਦੇ ਨੇ। ਬੜਾ ਗੌਰਵ ਹੈ ਇਹਨਾਂ ਭਾਰਤੀਆਂ ਨੂੰ ਆਪਣੇ ਪ੍ਰਤੱਖ ਸੱਚੇ ਇਤਿਹਾਸ ਦਾ, ਬਾਂਦਰਾਂ ਅਤੇ ਦੇਵਤਿਆਂ ਦੀ ਮਹਿਮ ਸਰ ਕਰਨ ਦਾ ਅਤੇ ਰਾਕਸ਼ਾਂ ਦੇ ਮਲੀਆ ਮੇਟ ਅੰਤ ਸਤਿਆ ਨਾਸ ਦਾ। ਹਾਂਜੀ, ਲਾਈਵ ਕੋਲ ਆ ਰਹੀ ਹੈ, ਪਹਿਲਾਂ ਉਹਨਾਂ ਦੀ ਗੱਲ ਸੁਣਦੇ ਹਾਂ। ਹਾਂਜੀ, ਜੀ ਆਇਆਂ ਨੂੰ ਜੈ ਗੁਰਦੇਵ ਜੀ। ਹਾਂਜੀ, ਜੈ ਗੁਰਦੇਵ ਜੀ। ਜਿੰਦਰ ਜੀ, ਜੀ ਆਇਆਂ ਨੂੰ। ਹਾਂਜੀ, ਮੈਂ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਮੈਂ ਨਾ ਸਵੇਰੇ ਟੈਲੀਵਿਜ਼ਨ ਲਾਇਆ ਅਤੇ ਉੱਥੋਂ ਦੀ ਥੋੜ੍ਹੀ ਜਿੰਨੀ ਉਹਨਾਂ ਨੇ ਇੱਕ ਕਵਿਤਾ ਸੁਣਾਈ ਅਤੇ ਮੈਂ ਉਹ ਥੋੜ੍ਹੀ ਕੁ ਜਿੰਨੀ ਉਹੀ ਕਵਿਤਾ ਅੱਗੇ ਲਿਜਾਣਾ ਚਾਹੁੰਦੀ ਹਾਂ। ਅੱਛਾ ਜੀ। ਕਵਿਤਾ ਇਹ ਹੈ। ਹਾਂਜੀ। ਉਹਨਾਂ ਨੇ ਮੈਨੂੰ ਨਹੀਂ ਯਾਦ ਚੱਲ ਰਿਹਾ ਸੀ ਕਿਹੜਾ, ਮੈਂ ਬ੍ਰੈਕਫਾਸਟ ਖਾ ਰਹੀ ਸੀ ਕਿ ਐਸੀ ਗੱਡੀ ਐਸ ਬੀ ਨੇ ਬਣਾਈ, ਐਸ ਬੀ ਦਾ ਮਤਲਬ ਤੁਸੀਂ ਸਮਝ ਜਾਣਾ, ਉਹ 9:30 ਗੱਡੀ ਨੇ ਜਾ ਕੇ ਇੰਦਰਾ ਨੂੰ ਉੱਪਰ ਚੜਾਈ, ਫਿਰ ਅਸੀਂ ਉੱਪਰ ਪਟਾਇਆ ਤੇ ਸ਼ਹੀਦ ਹੋ ਗਿਆ। ਹੁਣ ਉਹ ਗੱਡੀ ਨੂੰ ਮੈਂ ਥੋੜਾ ਅੱਗੇ ਲਿਜਾਣਾ ਚਾਹੁੰਦੀ। ਐਸੀ ਗੱਡੀ ਚੱਲੀ ਇੰਦਰਾ ਦੀ ਰੂਹ ਨੇ ਸਾਡਾ ਕਰ ਦਿੱਤਾ ਸੱਤਿਆਨਾਸ, ਉਹ ਗੱਡੀ ਜਿਹੜੀ ਇੰਦਰਾ ਨੂੰ ਐਸ ਬੀ ਨੇ ਉੱਪਰ ਪਹੁੰਚਾਈ, ਉਹ ਮੁੜ ਕੇ ਉਹਦੀ ਰੂਹ ਨੇ ਦਿੱਲੀ ਦੇ ਵਿੱਚ ਆਈ। ਕਿਉਂ ਆਈ? ਇਹੋ ਜਿਹੀ ਇੰਦਰਾ ਦੀ ਰੂਹ ਜਿਹਨੇ ਸਾਡਾ ਦਿੱਲੀ 'ਚ ਖਤਮ ਕਰਾਇਆ, ਐਸੀ ਰੂਹ ਇੰਦਰਾ ਦੀ ਜਿਹਨੇ ਐਸਾ ਕੱਲੂ ਕਰਾ ਕਰਾਇਆ। ਇਹੋ ਜਿਹੀ ਗੱਡੀ ਕਦੀ ਹਿੰਦੁਸਤਾਨ ਵਿੱਚ ਨਾ ਆਵੇ, ਭਾਵੇਂ ਉਹ ਗੱਡੀ ਐਸ ਬੀ ਲਿਆਵੇ। ਐਸ ਬੀ ਦਾ ਮਤਲਬ ਸਮਝ, ਜੋ ਸ਼ਹੀਦ ਸਾਡੇ ਬੱਚੇ ਨੇ ਜਿਹਨੇ ਉੱਪਰ ਪਹੁੰਚਾਇਆ, ਐਸ ਬੀ ਮੁੜ ਕੇ ਨਾ ਲਿਆਵੇ। ਮੈਂ ਅੱਜ ਪੁੱਛਾਂ ਇੰਦਰਾ ਦੀ ਰੂਹ ਨੂੰ, ਤੂੰ ਮੁੜ ਉੱਪਰ ਤਾਂ ਚੜ ਗਈ, ਮੁੜ ਕੇ ਗੱਡੀ ਤੂੰ ਦਿੱਲੀ ਵਿੱਚ ਕਿਉਂ ਆ ਗਈ? ਦਿੱਲੀ ਵਿੱਚ ਆ ਕੇ ਕੀਤਾ ਸਾਡੇ ਲੋਕਾਂ ਦਾ ਨਾਸ, ਫੈਕਟਰੀਆਂ ਦੇ ਮਕਾਨਾਂ ਨੂੰ ਲਾਈ ਤੂੰ ਅੱਗ ਦੀ ਆਸ। ਇਹੋ ਜਿਹੀ ਗੱਡੀ ਜਿਹੜੀ ਐਸ ਬੀ ਨੇ ਬਣਾਈ, ਉਹ ਉਹਨੇ ਇੰਦਰਾ ਨੂੰ ਉੱਪਰ ਚੜਾਈ, ਪਰ ਉਹ ਸਾਡੇ ਹਿੰਦੁਸਤਾਨ ਵਿੱਚ ਦੁਬਾਰਾ ਕਿਉਂ ਆਈ? ਹੇ ਭਾਰਤ ਮਾਤਾ, ਮੈਂ ਤੇਰੇ ਦੇ ਹੱਥ ਜੋੜਦੀ ਹਾਂ ਕਿ ਇਹ ਗੱਡੀ ਜਿਹੜੀ ਐਸ ਬੀ ਨੇ ਇੰਦਰਾ ਨੂੰ ਲਈ ਉੱਪਰ ਚੜਾਈ, ਇਹ ਗੱਡੀ ਮੇਰੇ ਹਿੰਦੁਸਤਾਨ, ਮੇਰੇ ਭਾਰਤ ਵਰਸ਼, ਮੇਰੇ ਪੰਜਾਬ ਦੇ ਵਿੱਚ ਮੁੜ ਕੇ ਨਾ ਲਿਆਈ। ਦੀਵਾਲੀ 'ਤੇ ਮੈਂ ਬੇਨਤੀ ਕਰਦੀ ਹਾਂ, ਇਹ ਗੱਡੀ
ਮੁੜ ਹਿੰਦੁਸਤਾਨ ਵਿੱਚ ਨਾ ਆਈ ਜਿਹਨੇ ਇੰਦਰਾ ਨੂੰ ਉੱਪਰ ਚੜਾਈ। ਗੱਡੀ ਤਾਂ ਚੱਲਦੀ ਆ ਪਾਣੀ ਦੇ ਕੋਲੇ ਨਾਲ, ਪਰ ਇਹ ਗੱਡੀ ਤੇ ਚੱਲ ਗਈ ਬੰਦੂਕਾਂ ਦੇ ਨਾਲ, ਇਹੋ ਜਿਹੀ ਗੱਡੀ ਵੀ ਹੋ ਜਾਏ ਹਮੇਸ਼ਾ ਸਫਾਈ। ਮੈਂ ਬੜੀ ਖੁਸ਼ ਹਾਂ ਅੱਜ ਰੱਜ ਕੇ ਕਿ ਇਹ ਗੱਡੀ ਤੂੰ 37 ਸਾਲ ਤੋਂ ਬਾਅਦ ਤੂੰ ਮੁੜ ਕੇ ਨਾ ਆਈ। ਸ਼ੁਕਰ ਹੈ ਗੱਡੀਆਂ ਚਲਾਉਣ ਵਾਲੇ ਸੱਜਣ ਕੁਮਾਰ ਨੂੰ ਤੂੰ ਜੇਲ ਕਰਾਈ, ਪਰ ਇੰਦਰਾ ਨੂੰ ਉੱਪਰ ਚੜਾਉਣ ਵਾਲੀ ਗੱਡੀ ਮੁੜ ਕੇ ਤੂੰ ਮੇਰੇ ਭਾਰਤ ਵਰਸ਼ ਵਿੱਚ ਨਾ ਆਈ। ਬਾਬਾ ਇਹੋ ਜਿਹੀ ਗੱਡੀ ਦਾ ਜੈ ਦੀਵਾਲੀ, ਜੈ ਦੀਵਾਲੀ, ਜੈ ਦੀਵਾਲੀ। ਕਿਆ ਬਾਤ ਹੈ, ਤੁਸੀਂ ਆਪਣੇ ਦਿਲ ਦੇ ਹਵਾਲ ਭੈਣ ਜੀ, ਬਹੁਤ ਐਸੀ ਨੂੰ ਇੰਦਰਾ ਦੀ ਜੇ ਮੁੜ ਕੇ ਨਾ ਆਵੇ ਜਿਹਨੇ ਸਾਡੇ ਨਾਲ, ਉਹ ਦੇਖੋ ਜੀ ਜਦੋਂ ਕਿਸੇ ਦੇ ਨਾਲ ਬੇਇਨਸਾਫੀ ਹੁੰਦੀ ਆ, ਨਿਰਦੋਸ਼ੀਆਂ ਦਾ ਜਦੋਂ ਖੂਨ ਹੁੰਦੇ ਆ, ਤਾਂ ਫਿਰ ਇਨਸਾਨ ਜਿਹੜਾ ਆ ਉਹਨਾਂ ਨੂੰ ਤੜਫ ਜ਼ਰੂਰ ਲੱਗਦੀ ਆ। ਔਰ ਜੋ ਹਾਲਾਤ ਹੋਏ ਆ ਉਹ ਮੁੜ ਕੇ ਨਾ ਆਉਣ, 84 ਦੇ ਹਾਲਾਤ, 47 ਦੇ ਹਾਲਾਤ, ਇੱਦਾਂ ਦੇ ਹਾਲਾਤ ਜਦੋਂ ਆਉਂਦੇ ਆ ਅਸੀਂ ਉਹਨਾਂ ਨੂੰ ਕਾਲੇ ਦਿਨ ਸਮਝ ਕੇ ਯਾਦ ਕਰਦੇ ਹਾਂ। ਅਤੇ ਜਿਸ ਤਰ੍ਹਾਂ ਮੈਂ ਬੋਲ ਰਿਹਾ ਸੀ ਕਿ ਉਹ ਕਹਿੰਦੇ ਆ ਕਿ ਅਸੀਂ ਲਾਈਵ ਕੋਲ ਪਹਿਲਾਂ ਸੁਣ ਲੈਂਦੇ ਹਾਂ। ਹਾਂਜੀ ਜੀ, ਆਇਆਂ ਨੂੰ ਜੈ ਗੁਰਦੇਵ ਜੀ। ਜੈ ਗੁਰਦੇਵ, ਪਿਆਰੇ ਲਾਲ ਮੰਗਲ। ਕੌਣ ਬੋਲ ਰਿਹਾ ਸਾਹਿਬ? ਮੈਂ ਹਰਭਜਨ ਸਿੰਘ ਬੋਲ ਰਿਹਾ। ਹਰਭਜਨ ਸਿੰਘ ਸੱਲਣ ਜੀ। ਹਾਂਜੀ, ਕੀ ਹਾਲ ਚਾਲ ਜੀ? ਜੀ ਠੀਕ ਆ, ਸੱਚੇ ਪਾਤਸ਼ਾਹ ਜੀ ਦਇਆ। ਤੁਹਾਨੂੰ ਬਹੁਤ ਬਹੁਤ ਕਾਂਸ਼ੀ ਟੀਵੀ ਨੂੰ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਜੀ। ਸਾਰੇ ਸੰਸਾਰ ਨੂੰ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ। ਤੇ ਹੋਰ ਕਿੱਦਾਂ, ਠੀਕ ਠਾਕ ਪਰਿਵਾਰ? ਠੀਕ ਵਾ, ਬਿਲਕੁਲ ਜੀ, ਬਿਲਕੁਲ ਠੀਕ ਠਾਕ, ਬਿਲਕੁਲ। ਹੁਣ ਤੁਸੀਂ, ਤੁਹਾਡੀ ਆਵਾਜ਼ ਸੁਣ ਲਈ, ਗੱਲਬਾਤ। ਥੈਂਕ ਯੂ ਸਰ, ਤੁਹਾਡਾ ਬਹੁਤ ਸ਼ੁਕਰੀਆ। ਦੀਵਾਲੀ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਸਕਾਟਲੈਂਡ। ਥੈਂਕ ਯੂ ਵੈਰੀ ਮੱਚ, ਬਹੁਤ ਸ਼ੁਕਰੀਆ ਦੀਵਾਲੀ ਦੀਆਂ। ਥੈਂਕ ਯੂ ਵੈਰੀ ਮੱਚ। ਜੈ ਗੁਰਦੇਵ, ਧੰਨ ਗੁਰਦੇਵ। ਧੰਨ ਗੁਰਦੇਵ ਜੀ, ਇਹ ਸਾਡੇ ਚੱਲਣ ਜੀ ਜੋ ਦੀਵਾਲੀ ਦੇ ਦਿਨ 'ਤੇ ਸਾਨੂੰ ਵਧਾਈ ਦੇਣ ਆਏ ਆ, ਔਰ ਆਪਣੇ ਬੋਲ ਦੋ ਬੋਲੇ ਆ, ਅਸੀਂ ਬਹੁਤ ਇਹਨਾਂ ਦਾ ਸਤਿਕਾਰ ਕਰਦੇ ਹਾਂ, ਪਿਆਰ ਕਰਦੇ ਹਾਂ। ਬਹੁਤ ਅੱਛੇ ਇਨਸਾਨ ਆ, ਔਰ ਅੱਜ ਮੇਰੇ ਪ੍ਰੋਗਰਾਮ 'ਚ ਮੇਰਾ ਖਿਆਲ ਪਹਿਲੀ ਵਾਰ, ਜੇ ਸ਼ਾਇਦ ਹੋ ਸਕਦਾ ਇੱਕ ਵਾਰੀ ਪਹਿਲੇ ਬੋਲੇ। ਹਾਂਜੀ, ਲਾਈਵ ਕੋਲ ਆ ਰਹੇ ਜੀ ਆਨੂ ਜੀ। ਹੈਲੋ ਜੀ, ਜੈ ਗੁਰਦੇਵ ਭਾਜੀ। ਜੈ ਗੁਰਦੇਵ ਜੀ, ਜੀ ਆਨੂ ਦਵਾਈ ਦੀਆਂ ਬਹੁਤ ਬਹੁਤ ਆਪ ਜੀ ਨੂੰ ਵਧਾਈ ਆ, ਬਹੁਤ ਬਹੁਤ ਹੋਣ। ਹਾਂਜੀ, ਤੇ ਸੰਤਾਂ ਨੇ ਸਤਿਗੁਰਾਂ ਦੇ ਵੀ, ਤੇ ਉੱਧਰ ਇੱਕ ਮੈਨੂੰ ਇਹ ਨਹੀਂ ਸਮਝ ਲੱਗਦੀ ਹੈਗੀ, ਆਪਾਂ ਬਾਣੀ ਵੀ ਪੜ੍ਹਦੇ ਸਾਰਾ ਕੁਛ ਕਰਦੇ, ਭਾਜੀ ਮੈਂ ਗੱਲ ਮਗਰੋਂ ਕਰਨੀ ਤੇ ਪਹਿਲਾਂ ਛੇੜ ਲਈ ਕੋਈ ਨੀ ਹਨਾ। ਅੱਛਾ ਜੀ, ਤੇ ਹਰ ਵਕਤ ਕਹਿੰਦੇ ਅਸੀਂ ਆ ਉਹ ਸਾਡਾ ਆ, ਅਸੀਂ ਆ ਉਹ ਸਾਡਾ ਆ। ਦੇਖੋ ਅੱਜ ਤੋਂ 4-5 ਸਾਲ ਗਾਓ ਉਦੋਂ ਤਾਂ ਡਿਫਰੈਂਟ ਹੁੰਦੇ ਸੀ। ਹਾਂਜੀ, ਉਹ ਜਿਹੜੇ ਮਹਾਂਪੁਰਸ਼ ਗੁਰੂ ਆਏ, ਭਗਤ ਆਏ, ਉਹ ਇਕੱਲੇ ਨਹੀਂ ਆਏ, ਉਹ ਸਾਰਿਆਂ ਦੇ ਆ। ਬਿਲਕੁਲ ਬਿਲਕੁਲ, ਹਮੇਸ਼ਾ ਹੀ ਜਦੋਂ ਕੋਈ ਝਗੜਾ ਬਾਹਰ ਹੁੰਦਾ ਫਿਰ ਕਹਿੰਦੇ ਸਾਡੇ ਨਾਲ ਇੱਦਾਂ ਹੋ ਗਏ, ਉਹ ਹੋ ਗਏ। ਜੇ ਅਸੀਂ ਇਹ ਗੱਲਾਂ ਕੱਢ ਕੇ ਨਾ ਇੱਕ ਜਿਹਾ ਹੋ ਕੇ ਰਹੀਏ ਤਾਂ ਫਿਰ ਬਹੁਤ ਕੁਛ ਅਸੀਂ ਪਾ ਸਕਦੇ ਹਾਂ। ਬਿਲਕੁਲ, ਨੇੜਤਾ ਕਰਾਂਗੇ ਆਪਾਂ ਇੱਕ ਦੂਜੇ ਨੂੰ, ਪਿਆਰ ਕਰਾਂਗੇ ਤਾਂ ਨੇੜੇ ਆਵਾਂਗੇ, ਇੱਕ ਦੂਜੇ ਨਾਲ ਤਕਰਾਰ ਕਰਾਂਗੇ ਤਾਂ ਦੂਰ ਜਾਵਾਂਗੇ। ਹਾਂਜੀ ਹਾਂਜੀ, ਇਹ ਤਦੇ ਅਸੀਂ ਦੂਰ ਦੂਰ ਆ ਨਾ, ਤੇ ਦੇਖ ਲਓ ਹੁਣ ਸਾਲ ਹੋ ਗਿਆ ਉੱਥੇ ਬੈਠੇ ਹਾਂ, ਉੱਥੇ ਵੀ ਇਹੀ ਗੱਲ ਚੱਲਦੀ ਆ ਨਾ ਵੀ ਜਿੱਦਾਂ ਜਦੋਂ ਕੋਈ ਨਿਊਜ਼ ਆਉਂਦਾ ਜਾਂ ਖਬਰਾਂ ਲੈਂਦੇ ਆ, ਉਹ ਇੱਕੋ ਗੱਲ ਪਰ ਤੁਰੇ ਹੁੰਦੇ। ਅੱਜ ਮੈਂ ਨਾ ਦੂਜੇ ਪਾਸੇ ਵੀ ਲਾ ਲਾ ਦੇਖਦੀ ਸੀ ਕੀ ਪ੍ਰੋਗਰਾਮ ਆ, ਫਿਰ ਕਹਿੰਦੇ ਸੀ ਜਿੱਦਾਂ ਮਤਲਬ ਸਾਡੇ ਗੁਰੂ ਸੀਗੇ ਉਹਨਾਂ ਦੇ ਵੀ ਸਿੱਖ ਹੁੰਦੇ ਹੀ ਨਹੀਂ ਸੀ ਕੋਈ, ਸਿੱਖ ਤਾਂ ਉਦੋਂ ਬਣੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਅੰਮ੍ਰਿਤ ਛਕਾਏ, ਬਾਅਦ 'ਚ ਸਾਰੇ ਹੁਣ ਵੀ ਆਰਮੀ ਬਣਾਉਣੀ ਸੀ, ਵੱਡਾ ਸ਼ਾਹੂ ਪਾਰ ਸੀਗਾ ਰਾਜਾ ਸੀ। ਅਤੇ ਜਿਹੜੇ ਇਹ ਹੁਣ ਹੁਣ ਵੀ ਸਾਡੇ ਮਾਪੇ ਦਾਦੇ ਪੜਦਾਦੇ ਸਾਰੇ ਪੱਗਾਂ ਬੰਨਦੇ ਸੀ, ਕੋਈ ਵੀ ਨੀ ਸਿਆਣਾ ਉਦਾ ਰਹਿੰਦਾ ਹੁੰਦਾ ਸੀ। ਇਹਦਾ ਮਤਲਬ ਇਹ ਥੋੜਾ ਸਿੱਖ ਦਾ ਤਾਂ ਮਤਲਬ ਇਹ ਆ ਤੇ ਅਸੀਂ ਗੁਰੂ ਕੋਲੋਂ ਕੁਛ ਸਿੱਖਦੇ ਹਾਂ, ਇਹ ਕਿਹਾ ਜਾਂਦਾ ਤੇ ਅਸੀਂ ਸਿੱਖ ਹਾਂ, ਇਹਦਾ ਮਤਲਬ ਹਜੇ ਅਸੀਂ ਸਿੱਖਦੇ ਹਾਂ। ਬਿਲਕੁਲ ਬਿਲਕੁਲ, ਇਹ ਗੱਲਾਂ ਆ ਮੇਰੇ ਵੀਰ ਜੀ ਤੇ ਰਾਮ ਚੰਦਰ ਹੁਣੀ ਜੀ ਵੀ ਆਏ ਸੀਗੇ ਨਾ, 12 ਸਾਲਾਂ ਦੇ ਬਾਅਦ ਆਉਣਾ ਸੀ ਉਹਨਾਂ ਨੂੰ, 14 ਸਾਲ ਲੱਗ ਗਏ ਤੇ ਜਦੋਂ ਘਰ ਆਏ। ਹਾਂਜੀ, ਆਪਾਂ ਲੋਕ ਇੰਡੀਆ ਦੇ ਵਿੱਚ ਦੀਵੇ ਬਾਲਦੇ ਸੀ, ਨਿਆਣੇ ਮਠਿਆਈਆਂ ਦੇ ਤੇਲੀਆਂ ਹੱਸਦੇ ਖੇਡਦੇ ਸੀ, ਫਿਰ ਜਦੋਂ ਕੱਢਣੇ ਤਾਂ ਇੱਕ ਦੂਜੇ ਨੂੰ ਸਾਰੇ ਆਂਢੀਆਂ ਗੁਆਂਢੀਆਂ ਨੂੰ ਫੜਾਉਂਦੇ ਸੀ ਹਨਾ। ਦੇਖੋ ਸਾਡਾ ਕਿੰਨਾ ਪ੍ਰੇਮ ਵੱਧ ਜਾਂਦਾ ਸੀਗਾ, ਇੱਕ ਦੂਜੇ ਦਾ ਕੋਈ ਹੈ ਨੀ ਸੀ, ਉਹ ਤੂੰ ਆ ਇਹ ਆ,
ਤੇ ਸਾਰੇ ਇੱਕੋ ਜਿਹੇ ਭਰਾ ਬਣ ਕੇ ਰਹਿੰਦੇ ਸੀ ਤੇ ਦੁਸ਼ਮਣੀਆਂ ਵੀ ਥੋੜੀਆਂ ਸੀਆਂ। ਹੁਣ ਅਸੀਂ ਬਾਣੀ ਤਾਂ ਜ਼ਰੂਰ ਪੜ੍ਹਦੇ ਹਾਂ, ਦੇਖੋ ਕਿਹੜਾ ਟੇਸ਼ਨ ਆ ਕਿਹੜਾ ਇਹ ਬੁੱਕਾਂ 'ਚ ਕੁਛ ਵੀ ਬਾਣੀ ਦੀਆਂ ਭਰੀਆਂ, ਪਰ ਉਹ ਪੜ੍ਹਨੇ ਦੇ ਵਿੱਚ ਥੋੜ੍ਹੀ ਮਿਲ ਵੀ ਜੀ ਉਹਨੂੰ ਤੁਸੀਂ ਪੜ੍ਹਿਓ ਲਿਖੇ ਹੋਇਆ, ਜਿੰਨਾ ਚਿਰ ਇੱਕ ਅੱਖਰ ਵੀ ਦੋ ਅੱਖਰ ਵੀ ਰੋਜ਼ ਇੱਕ ਇੱਕ ਮੰਨਾਂਗੇ ਨਾ ਅਸੀਂ, ਫਿਰ ਸਾਨੂੰ ਕੁਛ ਫਾਇਦਾ ਹੋਣਾ ਆ। ਦੇਖੋ ਜੀ ਆਪਣੇ ਬਣਾਉਣੇ ਅਤੇ ਉਹਨੂੰ ਟੱਪਣ ਕੋਲੇ ਬੰਨਦੇ ਜਿੰਨਾ ਚਿਰ ਅਸੀਂ ਮੂੰਹ 'ਚ ਹੀ ਨਹੀਂ ਪਾਉਂਦੇ। ਆਪਣੀ ਸੋਚ ਜਿਹੜੀ ਆ ਉਸਮੀ ਤੋਂ ਰਿਹਾ ਨਹੀਂ ਜਾਂਦਾ ਹੈਗਾ, ਅਤੇ ਇਹ ਮਤਲਬ ਨੂੰ ਸਾਨੂੰ ਜ਼ਰੂਰੀ ਆ ਵੀ ਸਾਨੂੰ ਇੱਕ ਹੋਣਾ ਪੈਣਾ ਆ। ਆਪਾਂ ਇੱਕ ਨਹੀਂ ਹੁੰਦੇ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ, ਅਤੇ ਰਲ ਮਿਲ ਕੇ ਆਪਾਂ ਰਹਿਣਾ ਆ। ਮਲਵੀਰ ਜੀ ਤੁਸੀਂ ਬਹੁਤ ਸਾਰੇ ਜਿੰਨੇ ਆਉਂਦੇ ਆ ਪੇਸ਼ੈਂਟ ਆਪੋ ਆਪਣੇ ਹਿਸਾਬ ਨਾਲ ਦੱਸਦੇ ਆ, ਅਤੇ ਕਾਂਚੀ ਰੇਡੀਓ ਨੂੰ ਮਤਲਬ ਆਪਾਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਆਪ ਜੀ ਦਿੰਦੇ ਹਾਂ, ਅਤੇ ਜੈ ਗੁਰਦੇਵ, ਧੰਨ ਗੁਰਦੇਵ, ਬਹੁਤ ਸ਼ੁਕਰੀਆ ਜੈ ਗੁਰਦੇਵ। ਮਲਵੀਰ ਜੀ ਗਲਤੀ ਹੋਵੇ ਤਾਂ ਮੈਨੂੰ ਨਾ ਮਾਫੀ ਕਰ ਦਿਓ। ਨਹੀਂ ਠੀਕ ਆ, ਤੁਸੀਂ ਸਹੀ ਬੋਲਦੇ, ਤੁਸੀਂ ਸਹੀ ਬੋਲਦੇ ਆ ਕਿ ਆਪਣੀ ਸੋਚ ਦੇ ਵਿੱਚ ਆਪਾਂ ਸਮਾਨਤਾ, ਏਕਤਾ, ਪਿਆਰ, ਸਦਭਾਵਨਾ ਇਹ ਲਿਆਉਣਾ ਆ ਇੱਕ ਦੂਜੇ ਨੂੰ ਆਪਾਂ। ਕੁਛ ਨਹੀਂ ਹੈਗਾ, ਹਾਂ ਹੁਣ ਜਿੱਦਾਂ ਮੈਂ ਪਹਿਲਾਂ ਸ਼ਬਦ ਕੱਢ ਕੇ ਰੱਖਿਆ ਸੀਗਾ ਆਪਣੇ ਬੁੱਲੇ ਸ਼ਾਹ ਦੇ ਸੀ, ਦੂਜਿਆਂ ਦੇ ਵੀ ਸੀ, ਤਾਂ ਫਿਰ ਮੈਂ ਤਾਂ ਨਹੀਂ ਉਹ ਤਿਰ ਲੈਣੀ, ਤਾਂ ਮੈਂ ਆਪਣੇ ਜਿਹੜੇ ਮੇਰੇ ਮਨ ਦੇ ਵਿੱਚ ਮੈਂ ਉਹ ਗੱਲਾਂ ਕੱਢ ਲਵਾਂ। ਠੀਕ ਹੈ, ਠੀਕ ਮੇਰੇ ਵੀਰ ਜੀ, ਖੁਸ਼ ਰਹੋ, ਆਬਾਦ ਰਹੋ ਹਮੇਸ਼ਾ, ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਚੜ੍ਹਦੀ ਕਲਾ ਰੱਖੇ, ਅਤੇ ਖੁਸ਼ ਰਹਿਣ, ਆਬਾਦ ਰਹਿਣ। ਥੈਂਕ ਯੂ, ਨਾ ਅਗੇ ਆਪ ਬਚੀਏ ਤਾਂ ਦੂਜੇ ਨੂੰ ਮਸਣ ਦੇਈਏ। ਆਪ ਜੀ ਤੇ ਬਹੁਤ ਸ਼ੁਕਰੀਆ, ਤੁਸੀਂ ਬਹੁਤ ਵਧੀਆ ਲਫ਼ਜ਼ ਬੋਲੇ ਆ ਕਿ ਆਪ ਜੀਓ ਅਤੇ ਦੂਸਰਿਆਂ ਨੂੰ ਜੀਣ ਦਿਓ, ਹਰ ਇੱਕ ਨਾਲ ਪਿਆਰ ਕਰੋ, ਇਹ ਬਹੁਤ ਤੁਹਾਡੇ ਅੱਛੇ ਲਫ਼ਜ਼ ਆ। ਥੈਂਕ ਯੂ ਮੇਰੀ ਭੈਣ, ਬਹੁਤ ਸ਼ੁਕਰੀਆ, ਤੁਹਾਨੂੰ ਵੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਸਾਡੀ ਭੈਣ ਜੀ ਜਿਹੜੀ ਆਪਣੀ ਗੱਲ ਕਰਦੇ ਆ ਕਿ ਸਿੱਖ ਤਾਂ ਸਦਾ ਹੀ ਸਿੱਖਦਾ, ਹਾਂ ਆਪਾਂ ਸਾਰੇ ਹੀ ਸਿੱਖਦੇ ਹਾਂ, ਸਿੱਖਣ ਦੇ ਨਾਲ ਹੀ ਸਾਨੂੰ ਗਿਆਨ ਵੱਧਦਾ ਆ, ਸਿੱਖਣ ਦੇ ਨਾਲ ਹੀ ਸਾਨੂੰ ਅਗਲੀ ਤੋਂ ਅਗਲੀ ਗੱਲ ਦਾ ਪਤਾ ਲੱਗਦਾ ਆ। ਇਸ ਕਰਕੇ ਇਹ ਸਹੀ ਗੱਲ ਆ ਕਿ ਆਪਾਂ ਨੂੰ ਇੱਕ ਦੂਜੇ ਦੇ ਨੇੜੇ ਹੋਣਾ ਚਾਹੀਦਾ, ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ, ਇੱਕ ਦੂਜੇ ਦੇ ਇਹ ਨਹੀਂ ਹੋ ਕਿ ਤੂੰ ਫਲਾਂ ਆ ਅਤੇ ਤੂੰ ਫਲਾਂ ਆ, ਹਰ ਇੱਕ ਇਨਸਾਨ ਇੱਕ ਇਨਸਾਨ ਵਾ, ਅਤੇ ਜਿੱਥੋਂ ਤੱਕ ਬੁਰਾਈ ਔਰ ਇੱਛਾਈ ਦਾ ਸਵਾਲ ਵਾ, ਪਹਿਲਾਂ ਇਹ ਮਨ 'ਚ ਦਿਮਾਗ 'ਚ ਇਹ ਗੱਲ ਆਉਂਦੀ ਆ ਕਿ ਕੀ ਭਾਰਤ 'ਚ ਸੱਚਮੁੱਚ ਹੀ ਬੁਰਿਆਈ ਦਾ ਦੀਵਾ ਹੈ ਗੁੱਲ ਹੋ ਗਿਆ, ਕੀ ਇਨਸਾਫ, ਸੱਚਾਈ ਅਤੇ ਚੰਗਿਆਈ ਚਤਰਫੇ ਹੈ ਪ੍ਰਫੁੱਲ ਹੋ ਗਿਆ, ਕਿਧਰੇ ਬੇਇਨਸਾਫੀ ਦੀ ਚਿੰਗ ਢੂੰਡਿਆਂ ਵੀ ਨਜ਼ਰ ਆਉਂਦੀ ਨਹੀਂ, ਕੋਈ ਮਾਸੂਮ ਨਿਮਾਣਾ ਕਾਨੂੰਨ ਤੋਂ ਧੋਖਾ ਖਾਂਦਾ ਨਹੀਂ, ਕੋਈ ਅਬਲਾ ਹੁਣ ਬਲਾਤਾਕਾਰ ਦੀ ਬਲੀ ਚੜ੍ਹਦੀ ਨਹੀਂ, ਕਿਧਰੇ ਖੂਨ ਕਿਧਰੇ ਲੁੱਟ ਸੁੱਟਦੀ ਕੋਈ ਸ਼ੋਰ ਸ਼ਰਾਬਾ ਤਾਂ ਨਹੀਂ। ਇਹ ਦੇਖਣ ਵਾਲੀਆਂ ਬਾਤਾਂ ਹਨ। ਸਵਾਲ ਇਹ ਹੈ ਕਿ ਜੇਕਰ ਆਪਾਂ ਕਹਿੰਦੇ ਹਾਂ ਕਿ ਅਸੀਂ ਬਹੁਤ ਕੁਛ ਪਾ ਲਿਆ ਹੈ, ਕੀ ਸਾਰਾ ਭਾਰਤ ਚਿੰਤਾ ਦੇ ਆਲਮ 'ਚ ਇਸ ਵੇਲੇ ਮਸਰੂਫ ਨਹੀਂ, ਹਰ ਬਸ਼ਰ ਖੁਦਾ ਦੀ ਰਜ਼ਾ ਵਿਚਰਦਾ, ਕੀ ਕੋਈ ਅਣਹੋਈ ਗਮ ਖਾਣੀ ਰੂਪ ਸਰੂਪ ਨਹੀਂ, ਰਮਾਇਣ ਦੀ ਸਰੂਪ ਨਖਾ ਦਾ ਨੱਕ ਕੋਈ ਕੱਟਦਾ ਨਹੀਂ, ਅਤੇ ਅਣਖੀ ਰਾਵਣ ਭੈਣ ਦੀ ਰੱਖ ਹੱਕ ਛੱਡਦਾ ਨਹੀਂ, ਇੰਝ ਬਦਲੇ ਦੀ ਭਾਵਨਾ 'ਚ ਉਹ ਸੀਤਾ ਚੁਰਾ ਲੈਂਦਾ ਹੈ ਅਤੇ ਸੋਨੇ ਦੀ ਲੰਕਾ ਧੋਖੇ 'ਚ ਰਾਮ ਹੱਥੋਂ ਗੁਆ ਲੈਂਦਾ ਹੈ। ਇਹ ਜਿੱਤ ਪਿੱਛੋਂ ਦੱਸਦੇ ਆ ਕਿ ਖੁਸ਼ੀ 'ਚ ਜਸ਼ਨ ਮਨਾਇਆ ਜਾਂਦਾ ਹੈ, ਪਿਆਰੇ ਜਿਹਨੂੰ ਸਦੀਆਂ ਤੋਂ ਦੀਏ ਜਲਾ ਦੀਵਾਲੀ ਦਰਸਾਇਆ ਜਾਂਦਾ ਹੈ, ਦੀਵਾਲੀ ਦਰਸਾਇਆ ਜਾਂਦਾ ਹੈ। ਦੋਸਤੋ ਉਹੀ ਓ ਬੜੇ ਬਾਅਦ ਅੱਜ ਫਿਰ ਹੈ ਦੀਵਾਲੀ ਆਈ। ਕੁਛ ਲੋਕਾਂ ਨੇ ਖੁਸ਼ੀਆਂ 'ਚ ਇਹ ਹੈ ਦੀਵਾਲੀ ਮਨਾਈ, ਅਤੇ ਆਪਾਂ ਇਸ ਦੀਵਾਲੀ ਦੀ ਦਿੰਦੇ ਹਾਂ ਸਭ ਨੂੰ ਵਧਾਈ, ਕਿਉਂਕਿ ਦੀਵਾਲੀ ਤਾਂ ਦੀਵਾਲੀ ਹੈ ਔਰ ਜਿਹਦੇ ਵਿੱਚ ਦੱਸਿਆ ਤਾਂ ਇਹੀ ਜਾਂਦਾ ਆ ਕਿ ਜਿਹੜੀ ਬੁਰਿਆਈ ਸੀ ਉਹਦੇ 'ਤੇ ਈਸਾਈ ਨੇ ਗਲਬਾ ਪਾਇਆ ਸੀ, ਔਰ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਣੀ ਸ਼ਿਰਕਤ ਕੀਤੀ, ਔਰ ਜਿਹੜੇ ਨਹੀਂ ਆ ਸਕੇ ਉਹਨਾਂ ਤੋਂ ਅਸੀਂ ਖਿਮਾ ਦੇ ਜਾਚਕ ਹਾਂ। ਅਗਲੇ ਹਫ਼ਤੇ ਫਿਰ ਇਸੇ ਤਰ੍ਹਾਂ ਆਪਾਂ ਇੱਕ ਹੋਰ ਕਵੀ ਦਰਬਾਰ ਸਜਾਵਾਂਗੇ ਔਰ ਹੋਰ ਕਵਿਤਾਵਾਂ ਹੋਰ ਰਚਨਾਵਾਂ ਸਰੋਤਿਆਂ ਦੀ ਝੋਲੀ ਪਾਵਾਂਗੇ। ਆਪ ਸਭ ਦਾ ਤਹਿ ਦਿਲੋਂ ਪਿਆਰ ਨਾਲ ਬੰਗੜ ਧੰਨਵਾਦ ਕਰਦਾ ਹੈ।
ते दिवाली और बंदी छोड़ दिवस दियाँ सारे संसार नूं बधाइयां दिंदा है, क्योंकि खुशी बधाई ही देनी बनती है और देनी चाहिए है। और साडा जो प्रोग्राम है इहदे विच सच दे आधारित गल्लां करदे हाँ, और हर हफ्ते अगले हफ्ते फिर हाजिर होवांगे। आप सब नूं प्यार भरी जय गुरुदेव, धन गुरुदेव जी।